खड़ा हो पुत, खड़ा खड़ा हो, अटके खड़ा हो, खड़ा हो, अपन मा संग अपन खड़ा हो भी, थले नहीं लेटना, थले नहीं, खड़ा हो, कुर्सी ते बह जा, कुर्सी ते बह जा। वाहेगुरु जी का खालसा, वाहेगुरु जी की फतेह। 15 अगस्त दियां बहुत बहुत मुबारकां आजादी के दिहाड़े दियां, ते तुहानूं दिखाउने आ आजादी के दिहाड़े ते संगलां नाल बन्नी हुई नौजवानी। ये भैण संगल नाल बन्नी हुई है, उहदी मां बन के लैके आई है उहनूं संगल नाल। एक मां अपने पुत नूं संगल नाल बन के लैके आई आ, प्यो भी है नहीं सिर ते, विधवा वा। एक भरा सी इहदा, उह भी चढ़ाई कर गया। कल्ली मां लोकां दे घरां च कम करके उहनूं रोटी खवाउंदी आ। ते इह 15 अगस्त आ 2023 वाली, इह 2023 दा, इह 15 अगस्त दा दिहाड़ा। 76 साल हो गए सानूं आजाद होयां नूं, पर अज वी असीं गुलाम आ। गुलामी किहनूं कहिंदे आ, इह तुसीं देख सकदे हो। एक पुत अपने बाप दे संगल लाई बैठा, एक पुत अपने बापू दी लत नूं जिंदा ला के संगल ला के, संगल मझां वाला संगल, मोटा संगल हाथ च फड़ी बैठा। एक बाप अपने पुत नूं संगल नाल बन के, हत्थां नूं दुपट्टे नाल अपने सिर दे उत्ते बन्ने हुए गमछे नाल बन्नी बैठा। ये आजादी वाले, ये फ्रीडम वाले, ये कोई स्वतंत्रता वाले हालात तुहानूं दिखाई दे रहे हैं। एक घर च बन्ने हुए सी 20-20 साल। हां पुत, बह जा। मेरा नाम किरण है जी। किरण है तेरा नाम? आया उत्थे बह जा किरण। की होया किरण? ओनी कर तू आ मां इत्थे आउट के पण सारा दिन रोंदी रहिंदी है जां कदे कदे? सारा दिन दिन रात दी कोई टाइम नहीं जी। सारा दिन उच्ची उच्ची रोई पर रोना नहीं। फिर चुप कर जा, पहला चुप कर जा, पहला चुप कर जा, चुप करके उसे मम्मी दे नाल बह जा। किन्ने साल हो गए? 6-7 साल। मां दी जवान धी 6-7 सालां तो बस ऐं कही जांदी आ, रोई हो जांदी, उच्ची उच्ची चीकां ही मारी जांदी आ। ते की करे मां, की करे मां अपने धी नूं जवान होई जांदी, धी नूं ब्याहुण बारे सोचदी आ, उहदे हत्थ पीले करन बारे सोचदी आ। ते जदों उहदे आ हालात देखदी आ ते डर जांदी आ वी की बगाना घर इहनूं संभालूगा, की बगाना पोते दी इस हालत नूं देख के ओह समझ पाऊगा, ओह इहनूं अपनाऊगा। इह सारे सवालां दे जवाब इस मां नूं किधरों मिलदे नी। ते समाज, भैण भरा, मासियां, भूआ, चाचियां, ताईयां, ओह सारे बंदे, कोई भी मामे, चाचे, ये सारे रिश्ते अजकल इन्ने ज्यादा व्यस्त हो गया, उन्हां नूं अपने तो ही वेल नहीं, उन्हां नूं अपने आप तो ही वेल है नहीं। दूजे की मां कित्थे फड़ूगा कोई? किरण आ ना, किरण वास्ते अरदास करियो, किरण तक ठीक होके बह जा। भैने अपना एक चंगा दे दिने, पुत दे दिने, बह जा। दादा अपना प्यो अपनी धी नूं लैके आया वा, सारी उम्र चौकीदार दा काम कीता, वड्डी धी दा हत्थ पीले करते महाराज की कृपा नाल ਉਹਦਾ ਵਿਆਹ ਹੋ ਗਿਆ ਹੁਣ। ਤੇ ਅੱਜ ਚੌਂਕੀਦਾਰ ਨਾਰ ਸਿੰਘ ਅੱਜ ਰੰਗੂਵਾਲ ਪਿੰਡ ਤੋਂ ਆ, ਗੁਰੂ ਘਰ ਦੇ ਵੀ ਬਾਪੂ ਕਹਿੰਦਾ ਮੈਂ ਸੇਵਾ ਕਰਦਾ। ਤੇ ਧੰਨਵਾਦ ਆ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ ਬਾਪੂ ਨੂੰ ਤੇ ਬਾਪੂ ਦੀ ਬੇਟੀ ਨੂੰ ਤੰਦਰੁਸਤੀ ਬਖਸ਼ਣ। ਅੱਗੇ ਨਾਲੋਂ ਬਹੁਤ ਠੀਕ ਆ ਭੈਣ, ਜਦੋਂ ਪਹਿਲਾਂ ਲੈ ਕੇ ਆਏ ਸੀਗੇ ਉਦੋਂ ਹਾਲਾਤ ਬਹੁਤ ਮਾੜੇ ਸੀਗੇ। ਤੇ ਇੱਦਾਂ ਹੀ
गवांडी है भैन ये लेके आए ने मंगी नू मंगी ते लाडी दो भैन भरा ने ते दोनों ही ऐसा लालच ने भी एक दूजे की मदद नहीं कर सकते। इस लाडी वीर की एडी मजबूरी आ उदी जवान भैन ना मावा ना प्यो आ दोनों इस दुनिया तो चले गए ने। वह दसदा वीर कहिंदा भी जदों मैं भैन नू अपनी नू नमाउणा हुंदा जां कोई उहनू फीमेल प्रॉब्लम आउंदी है मैनसेस वगैरह आउंदी है मैं अखां ते पट्टी बन्न के अपनी भैन दे कपड़े बदलदा उहनू साफ करदा पर रिश्तेदारां दी एड्डी वड्डी जुंडली कोई कम नहीं आ रही एड्डा वड्डा जदों तकड़ियां दे तां रिश्तेदार दूर दे भी बन जांदे आ ते माड़े दा तां नेड़े वाला भी मुख मोड़ जांदा ਉਹੀ ਹਾਲ ਲਾਡੀ ਨਾਲ ਹੋ ਰਿਹਾ ਕੋਈ ਰਿਸ਼ਤੇਦਾਰ ਨਹੀਂ ਕੋਈ ਭੈਣ ਭਰਾ ਕੋਈ ਕੰਮ ਨਹੀਂ ਆ ਰਿਹਾ ਬਸ ਇਕੱਲੇ ਹੀ ਆ ਦੋਨੋਂ ਭੈਣ ਭਰਾ ਇੱਕ ਦੂਜੇ ਦਾ ਸਾਥ ਦਿੰਦੇ 1000 ਰੁਪਇਆ ਮਹੀਨੇ ਦੀ ਤਨਖਾਹ ਤੇ ਬੰਦਾ ਕੰਮ ਕਰਕੇ ਆਪਣੀ ਭੈਣ ਦਾ ਢਿੱਡ ਭਰਦਾ ਵਾ ਪਿੰਡ ਬਾਈ ਕਿਹੜਾ ਹੈਗਾ ਖਾਸਪੁਰ ਨੀਅਰ ਪਾਤੜਾ ਜ਼ਿਲ੍ਹਾ ਪਟਿਆਲਾ ਪੱਤਰਕਾਰ ਸਾਹਿਬ ਖੜੇ ਨੇ ਬਾਈ ਜੀ ਇਹਨਾਂ ਦਾ ਬਹੁਤ ਧੰਨਵਾਦ ਆ ਬਾਈ ਜੀ ਪਿੰਡੋਂ ਹੀ ਅਸੀਂ ਬਲਜਿੰਦਰ ਸਿੰਘ ਖਾਸ ਪਿੰਡ ਤੋਂ ਮੈਂਬਰ ਪੰਚਾਇਤ ਨੇ ਇਹ ਵੀਰੇ ਹੁਣੀ ਲੈ ਕੇ ਆਏ ਨੇ ਇੱਥੇ ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ ਇਹਨਾਂ ਦੀ ਕੀਤੀ ਹੋਈ ਸੇਵਾ ਸਫਲ ਹੋਵੇ ਇਹ ਵੀ ਵੀਰਾ ਭਰਾ ਹੈ ਬਰਾਦਰੀ ਚੋਂ ਹੀ ਆ ਤੇ ਇਹ ਮਾਤਾ ਜੀ ਆਈ ਹੈ ਨਾਲ ਇਹ ਵੀ ਪਿੰਡ ਚੋਂ ਹੀ ਆ ਤੇ ਅਸੀਂ ਇਹਨਾਂ ਦੋਨੇ ਭੈਣ ਭਰਾਵਾਂ ਨੂੰ ਇੱਥੇ ਰੱਖ ਕੇ ਵਾਹਿਗੁਰੂ ਮਿਹਰ ਕਰਨ ਮੰਗੀ ਥੋੜ੍ਹੀ ਠੀਕ ਹੋ ਜਾਵੇ ਠੀਕ ਹੋ ਕੇ ਆਪਣੇ ਜੋਗੀ ਹੋ ਜਾਵੇ ਆਪਣੇ ਆਪ ਨੂੰ ਸੰਭਾਲਣ ਜੋਗੀ ਹੋ ਜਾਵੇ ਤੁਸੀਂ ਵੀ ਅਰਦਾਸ ਕਰਿਓ ਸੱਚੇ ਪਾਤਸ਼ਾਹ ਕਿਰਪਾ ਕਰਨ ਦੋਨੋਂ ਭੈਣ ਭਰਾ ਇੱਕ ਦੂਜੇ ਦਾ ਸਹਾਰਾ ਬਣ ਸਕਣ ਕੋਈ ਨਹੀਂ ਜੀ ਵਾਹਿਗੁਰੂ ਮਿਹਰ ਕਰਨਗੇ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਐਂਟਰੀ ਪੈ ਗਈ ਹਾਂਜੀ ਠੀਕ ਹੈ ਠੀਕ ਕਰ ਲਓ ਤੁਸੀਂ ਕੰਮ ਬਸ ਇਹਨੂੰ ਤੁਸੀਂ ਹੈਗੇ ਹੋ ਇੱਥੇ ਦੋਨੋਂ ਠੀਕ ਆ ਲਾਡੀ ਡਰਨਾ ਨਹੀਂ ਕਿਸੇ ਗੱਲੋਂ ਜਗਣਾ ਨਹੀਂ ਅਸੀਂ ਤੇਰੇ ਭਰਾ ਵਾਂ ਠੀਕ ਆ ਇਹ ਸਾਡੀ ਭੈਣ ਆ ਫਿਕਰ ਨਹੀਂ ਕਰਨਾ ਕਿਸੇ ਵੀ ਚੀਜ਼ ਦਾ ਠੀਕ ਆ फिक्र ना कर साडा भरा वा ठीक है जी हां जी की हाल ने किवें आ ठीक है हाँ जी भाई केड़ा पिंड दे कार्ड एदा बठिंडे तो किन्ने टाइम तो इनू प्रॉब्लम है जी दो साल हो गए अच्छा कमरे च निकल जा बाहर अंदर ही बड़ा रहंदा हाँ जी आज हाँ जी नवी थोड़ी जी जबरदस्ती कर रहे हैं कुट मार कर दे बापू ये कुटदा किनू बापू ना किनू अच्छा अज आया कोई ना भैन चो भरा चो कोई भी नहीं आया भैन अच्छा कोई गल नहीं भी वाहेगुरु कृपा करनगे आपां देखो इलाज शुरू कराने ते इने वीरे ने ठीक हो जाना बापू तू रहेगा नाले दे थोड़े दिन रखिए तुहानू हैं की नाम बापू तेरा सुखदेव गरमेल ठीक है बापू की करदा कुट मार करदा मारदा ठीक है घरे भेज देना पुत तेन भेज दांगे ठीक है भेज देना घरे भेज दांगे भेज दांगे ते हुण घरे ही बड़ा रहिंदा अंदर ही रहिंदा बाहर नहीं जांदा अच्छा है जी अंदर अंदर ही बस ते बापू सुखदेव सिंह अपने पुत दी किदां केयर करदा होऊगा पुत जवान आ ते बाप बजुर्ग हो रहा होर ज्यादा बजुर्ग हो रहा दवाइयां कड्डो भैने
देती विक्की कौन वो काका दवाइया दवाओ आके नाल पानी लिया दो जाने पानी के गिलास दवाइया दे के संगल खोलिए फटाफट सारे वो भीरे फिर तू थले पै गया की नाम है हैं जगतार खड़ा हो पुत ओ जगतारिया खड़ा हो जा जगतारिया ओए जगतारिया ओए जगतार ओए खड़ा हो जा ओए अटके अटके खड़ा हो ओ मां दे जगतार भंग ने जगतार नु कमला करता भंग ने बड़ी माड़ी बड़ी सौड़ी एक सोच पता नहीं कित्थों पंजाब च जां भारत च जां इंडिया च आ बड़ी आ भी शिवजी दे भगत बन जांदे इत्थे शिवजी दा टैटू बनवा लैंदे आ ते भंग पींदे आ चलमा पींदे आ ते जन्म सिद्ध अधिकार मानदे आ अपना भंग पीणी फिर कमले हो जांदे आ भाई नशा थोड़ी करन नूं कहा सी शिवजी महाराज ने ओह शिवजी महाराज किड्डी पवित्र किरपा नाल उहदी नाल दुनिया चलदी अज ते असीं उहनां नूं भी नशे ने जोड़ लिया उन्होंने ना तो नशा करते हैं अभी कमाल हो गई भाई अज मां भैन मेरी खोलन लगे तेरे पुत नू वाहेगुरु कृपा कर सच्चे पातशाह अज तो बाद जगतार दे संगल ना लगे कदे भी इन्हें बिलकुल ठीक हो जाना तंदुरुस्त हो जाना क्यों जगतार ठीक है बोले सो निहाल वाहेगुरु कृपा कर सचे पातशाह इन्हां गुट्टां ते संगल ना बजन इन्हां ते गाने बनन मां अपने पुत नूं ब्याह के लियावे पानी बार ने करे ते इहदी कुल लगे वधे लै वी जगतार वाहेगुरु एक ओंकार सतनाम करता पुरख निरभउ निरभय काल मूर्त जूनी सह भंगुर प्रसाद जप आर सचगार सच सच नानक ओसी भी सच कोई ना गोली मैनू फड़ा दे फिर उन्ना चिर की खादा सी इन्हें इहनू भैण मेरी पहला उल्टी आली गोली मंगा के दिओ एक हां इहदे पानी मिट्टी पा लिया के काका कही ना इहदी गोली रख ला दवाई हजे भैणे दस मिनट रोक के दिंदे इहदी दवाई इहनू कोई ना कर लेंगे कोई ना आले पानी पीला अगे भी कर दा कोई ना ठीक हो जाना भैन जल छकाउंदी फिरदी अज इन्हू भी भैन नू बड़ी माड़ी हालत च लैके आए थी इहदे घर दे अज भैन सेवा कर रही है इस घर च इह उहदी किरपा ही आ हां भाई कुड़िए की नाम तेरा नमस्ते नाम क्या है अंजलि तेरी को दवाई दे दें क्या अपनी पानी चाबी दे अंजलि की चाबी ताले की चाबी ते एक साथ जरूरी बेनती है जी असीं लाइव होए आ ओके जेडे बाई कि भरा गुम गया नैनीताल आले कि नैनीताल आले बुलाई उन्होंने भरा की फोटो आ गई ओनली मीज पा दे अज एक नैनीताल तो वीर आए असि सवेरे लाइव वीडियो च भी दिखाया सी वीर ओ अज इथों आया ओदे भरा किते रोटी राटी खान चले गए वो इतों चलिया गया हां भाई किवें पुत्रा किन्ना मैच कर दी थी शक्ल है ना उस नहीं ये तो आया ही सी ਇਹ ਬਾਪੂ ਜਿਹੜਾ ਦੂਜਾ ਹਰਿਆਣੇ ਵਾਲਾ ਸੀ ਉਹਦੇ ਨਾਲ ਬਾਲੀ ਮੈਚ ਕਰਦੇ ਜੇ ਇਹਨੂੰ ਤਾਂ ਬਾਈ ਨੂੰ ਮੈਂ ਜਾਣਦਾ ਇਹਨੂੰ ਦੁਬਾਰਾ ਕਿਵੇਂ ਬੰਨ ਲਿਆ ਤੂੰ ਦੁਬਾਰਾ ਜੀ ਕੋਈ ਪ੍ਰੋਬਲਮ ਬਣ ਗਈ ਸਭ ਠੀਕ ਹੋ ਗਿਆ ਨਹੀਂ ਬਾਪੂ ਦਵਾਈ ਲੈਣੋਂ ਹਟ ਗਿਆ ਹੁਣ ਤੂੰ ਤਾਂ ਬਾਈ ਤੈਨੂੰ ਮੈਂ ਉਦੋਂ ਵੀ ਮਿਹਨਤ ਕਰੀ ਸੀ
ਪਹਿਲਾਂ ਵੀ ਤੈਨੂੰ ਮੈਂ ਕਹੀ ਸੀ ਬਾਪੂ ਦਵਾਈ ਉਦੋਂ ਵੀ ਤੂੰ ਬੰਦ ਕਰਤੀ ਸੀ ਕਿ ਬਾਰ ਬਾਰ ਜੇ ਸੰਗਲ ਨਾਲ ਹੀ ਬੰਨਣਾ ਇਹਨੂੰ ਫਿਰ ਦਵਾਈ ਦਵਾਉਣ ਦਾ ਵੀ ਕੀ ਫਾਇਦਾ ਬਾਪੂ ਬਾਈ ਯਾਰ ਇਹਨਾਂ ਨੂੰ ਸਮਝਾਓ ਯਾਰ ਤੀਜੀ ਵਾਰ ਸੰਗਲ ਖੋਲਣ ਲੱਗਿਆ ਮੈਂ ਇੱਥੋਂ ਪੈਸਾ ਲੱਗਦਾ ਸੀ ਕੋਈ ਫਿਰ ਉਹ ਤਾਂ ਫਰੀਦਕੋਟ ਕੱਢ ਚਲੇ ਗਿਆ ਬਾਪੂ ਉੱਥੇ ਪੈਸੇ ਮਿਲਦੇ ਸੀ ਨਾਲ ਉੱਥੇ ਕੋਈ ਦਾਨੀ ਮਿਲ ਗਿਆ ਹੁਣ ਨਾਲ 1000 ਰੁਪਇਆ ਵੀ ਦਿੰਦਾ ਉਹ ਤੂੰ ਕਹਿੰਦਾ ਚੱਲ ਉੱਧਰ ਹੀ ਚੱਲਦੇ ਆ ਇਹ ਬਾਪੂ ਕੋਈ ਖੇਡ ਥੋੜੀ ਆ ਲੱਭ ਗਿਆ ਸ਼ੁਕਰ ਆ ਪੁਜੀਆ ਲਿਆ ਉਹ ਪੁਜੀਆ ਲਿਆ ਕੇ ਦਿਓ ਬਾਈ ਉਹਨੂੰ ਵੀ ਇਹਨੇ ਪੁਜੀਆ ਹੀ ਮੰਗਿਆ ਸੀ ਬਾਪੂ ਤੇ ਫਿਰ ਬਾਪੂ ਹੁਣ ਤੂੰ ਪੁਜੀਆ ਹੀ ਦਿੰਦਾ ਇਹਨੂੰ ਹਨਾ ਸ਼ਾਮ ਨੂੰ ਪਊਆ ਤੂੰ ਲਾ ਲੈਣਾ ਪੁਜੀਆ ਹੀ ਖਾ ਲੈਂਦਾ ਤੇ ਫਿਰ ਬਾਪੂ ਯਾਰ ਦਾ ਖਿਆਲ ਰੱਖ ਯਾਰ ਆ ਕੋਈ ਗੱਲ ਆ ਬਾਪੂ ਯਾਰ ਦੋ ਵਾਰੀ ਖੋਲਿਆ ਸੰਗਲ ਪਹਿਲਾਂ ਅੱਜ ਤੀਜੀ ਵਾਰੀ ਖੋਲਣ ਲੱਗਿਆ ਨੀ ਸੰਗਲ ਹੁਣ ਕੀ ਮਦਦ ਕਰੀਏ ਜਮਾ ਠੀਕ ਹੋ ਗਿਆ ਸੀ ਵੀਰਾ ਕੈਂਪ ਚ ਵੀ ਆਪ ਆਉਣ ਲੱਗ ਗਿਆ ਸੀ ਤੇ ਮੈਂ ਸੋਚਦਾ ਸੀ ਹੁਣ ਮੈਂ ਭਰੇਕਾ ਮੈਂ ਕਿਹਾ ਯਾਰ ਇਹ ਤਾਂ ਮੁੰਡਾ ਉਹਦੇ ਵਰਗਾ ਹੀ ਆ ਵੀ ਜਿਹੜਾ ਪਹਿਲਾਂ ਠੀਕ ਹੋ ਗਿਆ ਸੀ ਉਹ ਬਾਪੂ ਦੇ ਚਿਹਰੇ ਵੱਲ ਜਦੋਂ ਮੈਂ ਦੇਖਿਆ ਇਹ ਤਾਂ ਉਹੀ ਆ ਬਾਪੂ ਦੁਬਾਰਾ ਫਿਰ ਬੰਨੀ ਫਿਰਦਾ ਆਉਂਦੇ ਦਵਾਈ ਲੈ ਕੇ 2-4 ਮਹੀਨੇ ਜੋ ਠੀਕ ਹੋ ਜਾਂਦਾ ਫਿਰ ਦਵਾਈ ਬੰਦ ਕਰ ਦਿੰਦੇ ਆ ਫਿਰ ਦਵਾਈ ਵੀ ਇਕੱਲੀ ਕੀ ਕਰੂ ਗੁਰੂ ਕੇ ਲੰਗਰਾਂ ਦੀ ਜਦੋਂ ਆਪਾਂ ਬੇਅਦਬੀ ਕਰਦੇ ਹਾਂ ਦਵਾਈਆਂ ਨੂੰ ਵੀ ਵੇਸਟ ਕਰਦੇ ਹਾਂ ਸੁੱਟ ਦਿੰਦੇ ਹਾਂ ਫਿਰ ਉਹ ਕਿੱਥੋਂ ਠੀਕ ਹੋਣਾ ਬੰਦੇ ਕੋਈ ਨਾ ਬਾਈ ਕੋਈ ਨਾ ਬਾਪੂ ਗੱਲ ਹੱਥ ਨਾਲ ਜੋੜ ਗੱਲ ਤੱਕ ਅੱਗੇ ਤੋਂ ਸਮਝ ਰੱਖ ਯਾਰ ਬਾਪੂ ਨਾਟ ਦੇਖੋ ਚੈੱਕ ਨਾਟ ਪਾਇਆ ਬਾਈ ਨੇ ਜੰਗਲ ਛੱਡਦੇ ਨੀ ਜਿੰਦਾ ਜਿੰਦਾ ਹਰ ਇੱਕ ਜਿੰਦਾ ਤੋੜ ਦਿੰਦਾ ਹਟ ਜਾ ਪੁੱਤ ਹਟ ਜਾ ਪੁਜੀਆ ਲਿਆ ਕੇ ਦੇ ਬਈ ਪੁਜੀਆ ਕੀ ਨਾਮ ਬਾਪੂ ਇਹਦਾ ਸੁਨੀਲ ਕੁਮਾਰ ਜੀ ਸੁਨੀਲ ਕੁਮਾਰ ਕਿੱਥੋਂ ਆਏ ਤੁਸੀਂ ਅਸੀਂ ਆਏ ਜੀ ਜਮੇਗਾ ਰਾਏ ਚਾਰ ਬਲਾਕ ਗੁਰੂਸਾ ਜ਼ਿਲ੍ਹਾ ਫਿਰੋਜ਼ਪੁਰ ਜ਼ਿਲ੍ਹਾ ਫਿਰੋਜ਼ਪੁਰ ਤੋਂ ਲੈ ਵੀ ਸੁਨੀਲ ਵਾਹਿਗੁਰੂ ਕਿਰਪਾ ਕਰਨ ਪੁੱਤ ਆ ਲੈ ਗੋਲੀ ਹੋ ਰਹਾ ਜੀ ਵਾਹਿਗੁਰੂ ਬੋਲੇ ਸੋਨਿਹਾਲ ਹੁਣ ਅਗਲੀ ਵਾਰੀ ਬਾਪੂ ਦਵਾਈ ਤੈਨੂੰ ਦੇਣੀ ਹੈ ਫਿਰ ਮੈਂ ਹਾਂ ਜੇ ਨਾ ਤੂੰ ਲੈ ਕੇ ਆਇਆ ਬਾਈ ਬਾਪੂ ਖੋਲਦੀ ਹੈ ਜਿੰਦਾ ਉਹ ਬਿਕਰ ਸਿਆ ਖੋਲਦੀ ਹੈ ਬਾਪੂ ਦੇਖੋ ਪੁੱਤ ਆਪਦੇ ਬਾਪ ਨੂੰ ਜਿੰਦਾ ਲਾ ਕੇ ਲੈ ਕੇ ਆਇਆ ਉਹਦਾ ਮਨ ਕਿੰਨਾ ਵਿਚਾਰੇ ਦਾ ਦੁਖੀ ਹੁੰਦਾ ਹੋਊਗਾ ਉਹਦੇ ਮਨ ਚ ਕੀ ਬੀਤਦੀ ਹੋਊਗੀ ਬੋਲੇ ਸੋਨਿਹਾ ਕਿੰਨਾ ਟਾਈਮ ਹੋ ਗਿਆ ਸੀ ਵੀਰੇ ਲੱਗੇ ਨੂੰ ਜਿੰਦਾ ਨਿਸ਼ਾਨ ਤਾਂ ਵਾਹਵਾ ਪਿਆ ਹੋਇਆ ਡੇਢ ਸਾਲ ਹੋ ਗਿਆ ਬਾਪੂ ਦੇ ਗਿੱਟੇ ਤੇ ਜਿੰਦਾ ਲੱਗੇ ਨੂੰ ਡੇਢ ਸਾਲ ਬਾਈ ਕਹਿੰਦਾ ਕਿਤੇ ਇਧਰਲੇ ਗਿੱਟੇ ਤੇ ਲਾ ਦਿੰਦਾ ਸੀਗਾ ਕਿਤੇ ਇਧਰਲੇ ਤੇ ਲਾ ਦਿੰਦਾ ਸੀ ਗਿੱਟੇ ਤੇ ਜਿੰਦਾ ਜਿਹਨੇ ਜੰਮਿਆ ਪਾਲਿਆ ਪੜਾਇਆ ਹਨਾ ਉਹਨੂੰ ਅੱਜ ਜਿੰਦਾ ਲਾਉਣਾ ਪੈ ਰਿਹਾ ਅਸੀਂ ਕੋਈ ਦੋਸ਼ੀ ਨੀ ਮੰਨਦੇ ਇਹਨੂੰ ਅਸੀਂ ਇਹਨੂੰ ਕੋਈ ਮਾੜਾ ਨੀ ਕਹਿੰਦੇ ਭਰਾ ਨੂੰ ਪਰ ਮਾੜਾ ਤੇ ਦੋਸ਼ੀ ਸਾਡਾ ਸਮਾਜ ਆ ਮਾੜਾ ਤੇ ਦੋਸ਼ੀ ਸਾਡਾ ਸਿਸਟਮ ਆ ਜਿਹੜਾ ਇਹਨਾਂ ਸੀਨੀਅਰ ਸਿਟੀਜ਼ਨ ਦੀ ਵੀ ਅੱਜ ਬਾਂਹ ਫੜ ਨੀ ਪਾ ਰਿਹਾ ਵਾਹਿਗੁਰੂ ਵਾਹਿਗੁਰੂ ਬਾਪੂ ਜੀ ਛਕੋ ਕਰਾਂ ਬੋਲੇ ਸੋਨਿਹਾਲ ਆ ਪ੍ਰਸ਼ਾਦ ਰੂਪੀ ਦਵਾਈਆਂ ਲੰਗਰ ਦੇ ਰੂਪ ਵਿੱਚ ਮਿਲੀਆਂ ਹੋਈਆਂ ਦਵਾਈਆਂ ਘਰ ਦੇ ਵਿੱਚ ਵੀ ਸੁੱਖ ਸ਼ਾਂਤੀ ਲੈ ਕੇ ਆਉਂਦੀਆਂ ਦਿਮਾਗੀ ਤੌਰ ਤੇ ਵੀ ਦੇਤੀ ਗੋਲੀ ਲੈ ਵੀ ਪੁੱਤਰਾ ਜਗਤਾਰ ਇਹਨੇ ਉਲਟੀ ਉਲਟੀ ਸਭ ਠੀਕ ਕਰ ਦੇਣੀ ਤੇਰੀ ਹੈਂ ਇਹ ਇੱਕ ਪਹਿਲਾਂ ਲੈ ਲੈ ਇੱਕ ਬਾਅਦ ਚ ਲੈਣੀ ਚੱਲ ਨਹੀਂ ਨਹੀਂ ਇਹਦੇ ਚ ਤਾਂ ਉਲਟੀ ਹੋਣ ਵਾਜਣੀ ਹੈ ਨਾ ਆਹ ਖਾ ਪਹਿਲਾਂ ਖਾ ਤੂੰ ਪਹਿਲਾਂ ਇਹ ਖਾ ਜਗਤਾਰ ਖਾ ਪੁੱਤ ਅੱਖੇ ਲੱਗੀ ਜਾਂਦਾ ਅੱਖੇ ਲੱਗੀ ਜਾਂਦਾ ਆਹ ਵੀ ਫੜ ਆਹ ਵੀ ਪਾਰੇ ਚਾਕ ਕਹਿੰਦੇ ਦੇਖ ਰਾ
मां ने अपना पुत धी ने मां ने अपनी धी बन्नी हुई है। जिंदा दो भी चाबी दो जिंदे भी अंजलि अंजलि किवें आ ठीक अंजलि कब से इसको जिंदा लगा हुआ है? इसको सर रात को खोलते हैं हम 10-11 बजे और दिन को डार के रखते हैं। जब घर पे होती हूँ मैं तो 10-11 बजे डाल देते हैं, रात के 10-11 बजे खोलते हैं। क्या? दो साल हो गया। रात को खोल देते हो, दिन में जिंदा लगा देते हो हर रोज, दो साल ऐसे ही करते हो। कहाँ रहते हो आप? मांझी चौक पुराने पंचकुला चंदी पंचकुला से आए हो आप। देखो अंजलि नू लेके ओदी मम्मी, आप क्या काम करते हो? सर कोठियों में झाड़ू पोंछा करते हैं। बोले सुनहाल, कोठियां दे विच झाड़ू पोंछा कर दिया अंजलि दी मम्मी। कहिंदी मैं दिने सारा दिन काम करदी आं, जिंदा ला के चले जांदी आं, रात नू शाम नू घरे आ जांदी आं, रोटी पानी खवा के फिर मैं इहनू जिंदा खोल दिंदी आं। दिन में दौड़ जाती है? हाँ जी, रात में भी दौड़ने की इरादा करती है। मैं घर में ताला मारती हूँ। बारिश हो चबाड़ आए कुछ भी हो, चाहे बस से कूद जाए, चलती बस से कूद जाएगी, चलती बस में चढ़ जाएगी, इसे किराए पे छत उठ के फिर भी खड़ी होती है। इससे ऊंची छत थी उस पर से नीचे गिर गई। डैडी ने गुस्से से कल बहुत मारा है इसको। कल मैंने इससे जंजीर, लंबी जंजीर थी जैसे ने भैया की, मैंने इसके जंजीर जंजीर पहली मेरे हाथ में, देखो चूड़ी लग गई। पर इसको कुछ नहीं हुआ? इसको नहीं असर आता। कहाँ पे मारा पापा ने, डैडी ने? पापा ने, मैंने मारा था, मम्मी ने मारा था। अंजलि अंजलि को मारा, अंजलि को मारा। तू बहन है मेरी, ठीक है, अब नहीं भागना इधर। ले आओ अंजलि की दवाई दो। अच्छा दवाई देती कि नहीं? दवाई देने बैठ जाओ अंजलि, बैठ जाओ। लेट आए थे ना, जा कर गल, हुणी हुणी देनी है दवाई, कर गल। अगले दी है जी। ये की दी है? मुंडे दी है। की नाम है? आ लफावा की आ दवाई की दी है? नवदीप जगदीप है ना? लै भी जगदीप से। जगदीप नू ओदा बापू लेके आया। बापू कित्थों लै आया इहनू? दारा पिंड डाला मोगे कोले। तेरा बेटा है? ਕਿੰਨੇ ਬੱਚੇ ਬਾਪੂ ਤੇਰੇ? ਦੋ ਆ ਜੀ, ਇੱਕ ਮੁੰਡੇ ਆ ਜੀ। ਇਹ ਕੀ ਕਰਦਾ ਵਾ? ਬਸ ਕੁਛ ਨਹੀਂ, ਇਹਦਾ ਕੰਮ ਡੱਕਾ ਨਹੀਂ ਕਰਦਾ ਸੀਗਾ, ਉਹ ਦੂਜਾ ਫਿਰ ਛੋਟਾ ਕੰਮ ਕੁੰਮ ਕਰਦਾ, ਮੋਕੇ ਲੱਗਾ ਸੀਗਾ। ਇਹ ਨਸ਼ਿਆਂ ਨਹੀਂ ਐ ਕਰਦਾ, ਭੰਗ ਨਹੀਂ ਐ, ਭੰਗ ਭੂ ਨਹੀਂ ਕਰਦਾ ਜੀ ਹੈਗਾ। ਹੁਣ ਬਾਪੂ ਇਹਦੇ ਟੈਸਟ ਕਰਾਇਆ ਤੂੰ ਖੂਨ ਦੇ? ਪਹਿਲਾਂ ਕਦੇ ਖੂਨ ਦੇ ਟੈਸਟ? ਨਹੀਂ ਟੈਸਟ ਨਹੀਂ। ਇਹ ਬਾਈ ਦੀ ਸ਼ਕਲ ਦੇਖੋ ਜੀ, ਉਹ ਬਾਈ ਅਰਗੀ ਹੈ ਜਿਹਨੂੰ ਅਸੀਂ ਪਰਸੋਂ ਲੈ ਕੇ ਆਏ ਆ ਉੱਥੋਂ ਜਲੰਧਰ, ਸਨੇਮ ਟਾਵਰੀ ਤੋਂ, ਜਲੰਧਰ ਬਾਈਪਾਸ ਤੋਂ, ਸਬਜ਼ੀ ਮੰਡੀ ਤੋਂ, ਦੀਨਾ ਨਾਥ। ਉਹਦੇ ਵਰਗਾ ਜਮਾ ਹੀ, ਉਹਦੀ ਇੱਕ ਬਾਂਹ ਹੈ ਨੀ, ਇੱਕ ਲੱਤ ਹੈ ਨੀ, ਸਰੀਰ ਜਮਾ ਹੀ ਇਸ ਤਰ੍ਹਾਂ ਸੁੱਕਿਆ ਪਿਆ ਉਹਦਾ ਵੀ। ਹੁਣ ਸਵੇਰੇ ਟੈਸਟ ਹੋਣਗੇ, ਪਤਾ ਲੱਗੂ ਇਹਦੇ ਬਿਮਾਰੀ ਕੀ ਆ। ਪਰ ਕਾਰਨ ਇੱਥੇ ਲੈ ਕੇ ਆਉਣ ਦਾ ਕੀ ਆ ਬਾਪੂ? ਸਾਨੂੰ ਨੀ ਕਿਸੇ ਦੱਸਿਆ ਸੀਗਾ ਜੀ, ਕਹਿੰਦੇ ਉੱਥੇ ਲੈ ਕੇ ਜਾਵੇ ਕਿਤੇ। ਨਹੀਂ, ਇੱਥੇ ਦਿਮਾਗ ਦੀ ਦਵਾਈ ਮਿਲਦੀ ਹੈ, ਇਹਨੂੰ ਦਿਮਾਗੀ ਪ੍ਰੋਬਲਮ ਆ। ਘਰੇ ਵੀ ਨੰਗਾ ਨੁੰਗਾ ਤੁਰਿਆ ਫਿਰਦਾ ਸੀਗਾ, ਲੀੜੇ ਲਾ ਕੇ ਨਿੱਕਰ ਲਾ ਵੀ ਲੈਂਦੇ, ਇਕੱਲਾ ਜਿੰਨੇ ਵੀ ਰਾਤ ਦਿਨੇ ਵੀ ਭੱਜ ਭੁੱਜ ਜਾਂਦਾ ਘਰੋਂ। ਕਿੰਨੇ ਬੱਚੇ ਤੇਰੇ? ਦੋ ਮੁੰਡੇ ਆ, ਇੱਕ ਕੁੜੀ ਆ। ਦੂਜਾ ਮੁੰਡਾ ਕੰਮ ਕਰਦਾ ਜੀ, ਦੁਕਾਨ ਤੇ ਲੱਗਾ, ਕਿਤਾਬਾਂ ਦੁਕਾਨ ਤੇ ਲੱਗਾ ਜੀ, ਮੈਂ ਸੀਰੀ ਲੱਗਾ। ਤੂੰ ਸਾਂਝੀ ਰਲਾ ਸੀਰੀ ਤੇ? ਬਾਪੂ ਇਹ ਕੀ ਕਰਦਾ ਸੀ? ਇਹ ਬਸ ਕਹਿੰਦਾ ਮੈਂ ਕੰਮ ਤੇ ਜਾਣਾ, ਜਿਹੜੀ ਕੰਮ ਜਾਂਦਾ ਹੈ ਨਹੀਂ ਸੀਗਾ, ਆਈ ਫਿਰ ਤੇਰਾ ਪੈਸਾ ਜੀ। ਹੁਣ ਜੀ ਬਰੋਬਰ ਦਾ ਕੋੜ ਦੇ ਮਾਰ ਦੇ ਨਾਲ ਕੋੜ ਦੇ ਮਾਰ ਦੇ। ਨਸ਼ਾ ਕੀ ਕਰਦਾ? ਚੁੱਪ ਕਰ ਜਾ, ਇੱਕ ਮਿੰਟ ਕਹਿਣ, ਚੁੱਪ ਕਰ, ਚੁੱਪ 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 ਕਰ ਜਾ, ਫਿਰ ਮੈਂ ਆਉਂਗਾ ਬੁਲਾਉਂਗਾ। ਚੁੱਪ ਕਰ, ਚੁੱਪ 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 ਚੁੱਪ। ਕੀ ਨਸ਼ਾ ਕਰਦਾ ਇਹ? ਸੁੱਕਾ ਹੀ ਸੈਕਟਰੀ ਭਰ ਕੇ ਕੀ ਯਾਰ? ਤੁਸੀਂ ਸ਼ਿਵਜੀ ਮਹਾਰਾਜ ਦਾ ਨਾਮ ਹੀ ਬਦਨਾਮ ਕਰ ਰਹੇ ਹੋ ਯਾਰ ਤੁਸੀਂ ਪਹਿਲਾਂ ਹੈ। ਓਮ ਪਾ ਕੇ, ਸ਼ਿਵਜੀ ਦਾ ਬੁਲਾ ਕੇ, ਤ੍ਰਿਸ਼ੂਲ ਬਣਾ ਕੇ, ਪਤਾ ਨੀ ਕਿਹਦੇ ਕਿਹਦੇ ਨਾਂ ਲਿਖੀ ਫਿਰਦਾ ਹੈ ਬਾਈ। ਫੁੱਲ ਬਣਾਏ ਹੋਏ, ਫੁੱਲ ਤਾਂ ਆਪਦੇ ਪੈਣ ਵਾਲੇ ਕੀਤੇ ਪਏ ਆ ਹੈਂ। ਹੁਣ ਛੱਡਣਾ ਕਿ ਨਹੀਂ? ਹੁਣ ਬੰਦਾ ਬਣ ਕੇ ਸੇਵਾ ਕਰੇਗਾ? ਇੱਥੋਂ ਜਾਣ ਨਹੀਂ ਦੇਣਾ ਮੈਂ ਇੱਕ ਸਾਲ।
ਬਾਪੂ ਇੱਕ ਸਾਲ ਇੱਥੇ ਰੱਖਣਾ ਇਹਨੂੰ ਬਾਪਾ ਦੇ ਵਧੀਆ ਸੇਵਾ ਕਰੂ ਵਧੀਆ ਕਰੇ ਦੀ ਮੈਂ ਪਤਾ ਜੋਰ ਦੀ ਸੇਵਾ ਕਰੂ ਵਧੀਆ ਸੇਵਾ ਮਿਲਦੀ ਨਹੀਂ ਗੀ ਹੈ ਬਈ ਹਾਂ ਛੋਟਾ ਨਾਂ ਕੀ ਹੈ ਤੇਰਾ ਛੋਟਾ ਨਾਂ ਹੈ ਸੁੱਖਾ ਸੁੱਖਾ ਹੀ ਪੀਣਾ ਸੁੱਖਿਆ ਹੈ ਸੁੱਖੇ ਨੇ ਦਿਮਾਗ ਚੱਕ ਤਾਂ ਸੁੱਖੇ ਦਾ ਹੈ ਚੱਲ ਕੋਈ ਨਾ ਵਾਹਿਗੁਰੂ ਮਿਹਰ ਕਰਨਗੇ ਹੁਣ ਸਿਆਣਾ ਬਣ ਜਾ ਹਜੇ ਵੀ ਨਹੀਂ ਤਾਂ ਬਾਈ ਸਰੀਰ ਚ ਰਿਹਾ ਕੁਛ ਨਹੀਂ ਹੋਣਾ ਨਲਾਂ ਚ ਵੀ ਪਾਣੀ ਭਰਿਆ ਪਿਆ ਸਰੀਰ ਚ ਲੱਤਾਂ ਚ ਪੈਰ ਸੁੱਜੇ ਪਏ ਤੇਰੇ ਲੀਵਰ ਖਰਾਬ ਹੋਇਆ ਹੋਇਆ ਹੈ ਕੀ ਯਾਰ ਚਲੋ ਕੀ ਕਰੇ ਬਾਪ ਵਿਚਾਰਾ ਸ਼ੀਰੀ ਰਲਿਆ ਹੋਇਆ ਸਾਂਝੀ ਰਲਿਆ ਹੋਇਆ ਹਾਂ ਕਿਰਨ ਹੁਣ ਦੱਸ ਠੀਕ ਹੋ ਕੇ ਜਾਣਾ ਪੱਕਾ ਵਾਦਾ ਹੱਥ ਮਿਲਾ ਠੀਕ ਕਿਰਨ ਕਿੰਨਾ ਪੜੀਏ ਜੀ ਅੱਠ ਕਿੰਨੇ ਕਿਹੜੇ ਸੰਤ ਕੀਤੇ ਨੇ ਅੱਠਵੀਂ ਹੁਣ ਕਿੰਨਾ ਸਿਰ ਹੋ ਗਿਆ ਇਹਨੂੰ ਹੱਟੀ ਨੂੰ ਅੱਗੇ ਪੜ੍ਹਨਾ ਪੜ੍ਹਨਾ ਚਾਹੁੰਦੀ ਆ ਪੜ੍ਹਾਵਾਂਗੇ ਤੈਨੂੰ ਠੀਕ ਆ ਆ ਚਿਹਰਾ ਦੇਖ ਲਓ ਜੀ ਕਿਰਨ ਦਾ ਕਿਰਨ ਦੀਆਂ ਆਵਾਜ਼ਾਂ ਸੁਣ ਲਓ ਰੋਂਦੀ ਦੀਆਂ ਚੀਕਾਂ ਸੁਣ ਲਓ ਅਗਲੇ ਆਉਣ ਵਾਲੇ ਸਮੇਂ ਤੁਸੀਂ ਦੇਖੋਗੇ ਇਹੀ ਕਿਰਨ ਸਾਡੀ ਜਮਾਂ ਠੀਕ ਹੋ ਜਾਣੀ ਹੈ ਕਿਉਂ ਕਿਉਂਕਿ ਤੁਹਾਡੀਆਂ ਦੁਆਵਾਂ ਨੇ ਤੁਹਾਡੀਆਂ ਅਰਦਾਸਾਂ ਨੇ ਤੁਹਾਡੀਆਂ ਅਸੀਸਾਂ ਨੇ ਜਨ ਕੀ ਅਰਦਾਸ ਬਿਰਥੀ ਨਾ ਜਾਏ ਤੁਸੀਂ ਕਰਨਾ ਠੀਕ ਹੈ ਅਰਦਾਸ ਕਰੇ ਇਹ ਬੱਚੀ ਵਾਸ ਜਵਾਨ ਧੀ ਹੈ ਮਾਂ ਦੀ ਮਾਂ ਦਾ ਫਿਕਰ ਆ ਜਿਹੜਾ ਇਸ ਉਮਰ ਚ ਤਾਂ ਵੈਸੇ ਹੀ ਬਹੁਤ ਹੁੰਦਾ ਪਰ ਇੱਕ ਧੀ ਏਦਾਂ ਹੋਵੇ ਜਿਹੜੀ ਦਿਨ ਪੋ ਰਾਤ ਰੋਈ ਹੋਈ ਜਾਂਦੀ ਆ ਉਹ ਮਾਂ ਦੇ ਦਿਲ ਤੇ ਕੀ ਬੀਤਦੀ ਹੋਊ ਇਹ ਆਪਾਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਮੈਂ ਦਵਾਈ ਖਾ ਫੇ ਭੇਜਦੇ ਪੁੱਤ ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ ਮੇਰੇ ਕਾਰਨ ਸੱਚੇ ਪਾਤਸ਼ਾਹ ਮੇਰੀ ਭੈਣ ਨੂੰ ਤੰਦਰੁਸਤੀ ਬਖਸ਼ਣ ਕੋਈ ਨਾ ਮਾਂ ਨੇ ਠੀਕ ਹੋ ਜਾਣਾ ਜਮਾਂ ਠੀਕ ਆ ਵਾਹਿਗੁਰੂ ਮੇਰ ਕਰਨਗੇ ਸੱਚੇ ਤੇ ਕਿਸ ਵੀਰ ਦਾ ਚਿਹਰਾ ਜ਼ਰੂਰ ਦੇਖਿਓ ਦੇਖੋ ਅੱਜ ਇਸ ਇਨਸਾਨ ਨੂੰ ਕਿੱਦਾਂ ਦੀ ਹਾਲਤ ਵਿੱਚ ਸਮਾਂ ਬਤੀਤ ਕਰਨਾ ਪੈ ਰਿਹਾ ਤੁਹਾਡੀਆਂ ਅਰਦਾਸਾਂ ਤੁਹਾਡੀਆਂ ਦੁਆਵਾਂ ਨੇ ਇਹ ਵੀਰ ਦੀ ਤੰਦਰੁਸਤੀ ਇਹ ਵੀਰ ਦੀ ਚੜ੍ਹਦੀ ਕਲਾ ਤੁਹਾਡੀ ਕੀਤੀ ਹੋਈ ਅਰਦਾਸ ਨੇ ਕਰਨੀ ਵੀ ਕੀ ਨਾਂ ਇਹਨਾਂ ਦਾ ਜੋਵਨਪ੍ਰੀਤ ਜੋਵਨ ਕਿਵੇਂ ਆ ਉਹ ਜੋਵਨਾ ਹੱਥਾਂ ਵਾਲਾ ਲਾ ਯਾਰ ਜਮਾਂ ਸਟੈਚੂ ਬਣਿਆ ਪਿਆ ਵਾ ਮੂੰਹ ਦੇ ਉੱਤੇ ਇਹ ਤਾਂ ਹੁਣ ਸਾਫ ਕਰਤਾ ਬਾਈਆਂ ਨੇ ਧੋਤਾ ਮੂੰਹ ਇੱਥੇ ਆਇਆ ਥੋੜਾ ਆ ਸਾਰੇ ਇੱਥੇ ਜੰਮਿਆ ਹੋਇਆ ਪਤਾ ਨੀ ਕੀ ਲੱਗਿਆ ਹੋਇਆ ਸੀ ਉੱਪਰ ਆ ਦਾੜੀ ਦੇ ਵਿੱਚ ਵੀ ਤੁਸੀਂ ਦੇਖੋ ਮੁੱਛਾਂ ਦੇ ਵਿੱਚ ਵੀ ਮੂੰਹ ਨੂੰ ਪਾਣੀ ਨੀ ਲਾਉਂਦਾ ਕਿੰਨਾ ਸੋਹਣਾ ਸੁਨੱਖਾ ਜੋਵਨਪ੍ਰੀਤ ਪਲੱਸ ਟੂ ਕੀਤੀ ਹੈ ਕੰਪਿਊਟਰ ਦਾ ਕੋਰਸ ਕੀਤਾ ਅੰਮ੍ਰਿਤਸਰ ਤੋਂ ਆਏ ਕਿਹੜਾ ਪਿੰਡ ਹੈ ਜੀ ਭੈਣੀ ਵਿਦੇਸ਼ਾਂ ਕਾਂਗੜੇ ਦੇ ਨਾਲ ਟਾਂਗਰਾ ਹਾਂ ਅਮਨਦੀਪ ਕੌਰ ਟਾਂਗਰਾ ਭੈਣ ਸੇਵਾ ਕਰਦੇ ਜਿਹੜੇ ਠੀਕ ਹੈ ਉਹ ਵੀ ਕੁੜੀ ਬਹੁਤ ਵਧੀਆ ਤੁਹਾਡੇ ਪਿੰਡ ਦੀ ਅੱਛਾ ਅੱਛਾ ਹਾਂ ਭਾਈ ਜੋਬਨ ਉਹ ਜੋਬਨਾ ਕੀ ਹੋ ਗਿਆ ਯਾਰ ਐਵੇਂ ਢੇਰੀ ਢਾਈ ਫਿਰਦਾ ਯਾਰ ਹੈ ਜੋਬਨਾ ਉਹ ਢੇਰੀ ਢਾਈ ਫਿਰਦਾ ਯਾਰ ਖੜਾ ਹੋ ਚੱਲ ਖੜਾ ਹੋ ਖੜਾ ਉੱਠ ਕੇ ਯਾਰ ਓਏ ਹੋ ਖੜਾ ਯਾਰ ਲੈ ਅੱਧਾ ਜੋਬਨ ਤਕੜਾ ਹੀ ਬਹੁਤ ਆ ਹੁਣ ਨਹਾਉਣਾ ਜੋਬਨਾ ਪਾਸ਼ਾ ਅੱਜ ਸੋਹਣੇ ਕੱਪੜੇ ਪਾ ਕੇ ਸੋਹਣੀ ਪੱਗ ਬੰਨ ਕੇ ਸਰਦਾਰ ਜੋਬਨਪ੍ਰੀਤ ਸਿੰਘ ਬਣ ਜਾਣਾ ਆਪਾਂ ਲੈ ਗੋਲੀ ਦੇਣਾ ਮੈਂ ਤੈਨੂੰ ਦਵਾਈ ਖਾ ਲਾ ਲੈ ਜੋਬਨਾ ਫੜਕਣਾ ਵਾਹਿਗੁਰੂ ਵਾਹਿਗੁਰੂ ਇੱਕ ਓਂਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਹਿਭੰਗ ਗੁਰ ਪ੍ਰਸ਼ਾਦ ਜਪ ਆਦਿ ਸੱਚ ਜਗਾਦ ਸੱਚ ਨਾਨਕ ਹੋਸੀ ਭੀ ਸੱਚ ਇੱਕ ਓਂਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਹਿਭੰਗ ਗੁਰ ਪ੍ਰਸ਼ਾਦ ਜਪ ਆਦਿ ਸੱਚ ਜਗਾਦ ਸੱਚ ਐਪੀ ਸੱਚ ਨਾਨਕ ਹੋਸੀ ਭੀ ਸੱਚ ਓਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਹਿਭੰਗ ਗੁਰ ਪ੍ਰਸ਼ਾਦ ਜਪ ਨਾਨਕ ਹੋਸੀ ਪੀ ਪਾਣੀ ਹੋਰ ਦੇਵਾਂ ਦੇਖੋ ਜੀ ਨੌਹਾਂ ਦੇ ਵਿੱਚ ਕਿਵੇਂ ਹੈ ਨਾ ਗੰਦ ਫਸਿਆ ਪਿਆ ਵਾ ਗੰਦ ਰੋਟੀ ਨਹੀਂ ਖਾਣੀ ਕੁਛ ਨਹੀਂ ਸਿਰ ਦਾ ਮੂੰਹ ਕੁਛ ਨਹੀਂ ਪਾਣੀ ਸਿਰ ਤੇ ਦਾੜੀ ਦੇ ਵਿੱਚ ਮੁੱਛਾਂ ਦੇ ਵਿੱਚ ਨੱਕ ਦੇ ਵਿੱਚ ਦੇਖੋ ਕਿੱਦਾਂ ਗੰਦ ਭਰਿਆ ਪਿਆ ਆ ਬਾਲਾਂ ਦੇ ਵਿੱਚ ਸਿਰ ਦੇ ਵਿੱਚ ਦੇਖੋ ਕਦੇ ਪਾਣੀ ਮਾਂ ਕਹਿੰਦੀ ਮੂੰਹ ਨੂੰ ਪਾਣੀ ਲਾਉਂਦਾ ਹੀ ਨਹੀਂ ਕੰਨਾਂ ਦੇ ਵਿੱਚ ਕਿੱਡੀ ਕਿੱਡੀ ਮੈਲ ਜੰਮੀ ਪਈ ਆ ਪੜ੍ਹਿਆ ਲਿਖਿਆ
कंप्यूटर का कोर्स किया, मां बाप मजबूर आ, हाथ नहीं लाउन दिंदा, फिर काला पैंदा, कुटण मारन लगदा, गुस्सा करदा, ते मां की करे। तुहानूं जिवें अक्सर असीं दसदे आ वी कोई छडाउण वी नहीं आउंदा, चीकां सुण के लोग तमाशबीन बन जांदे ने, लोग इदां दे बंदिआं नूं मजाक दा पात्र बना दिंदे ने, इहदे पुट्ठे नां रख के इदां दे बंदिआं नूं पुट्ठे गंदे लफ्ज़ां दे नाल संबोधन करदे ने लोग। ਇਹ ਸਮਾਜ ਆ ਸਾਡਾ, ਲੈ ਜੋ ਤੁਸੀਂ ਮਣੇ ਤੇ। ਪਰ ਅੱਜ ਜੋਵਨ ਸੁਪਨਿਆਂ ਦੇ ਘਰ ਆਇਆ, ਜੋਵਨ ਦੀ ਮਾਂ ਬਾਪ ਦੇ ਸਾਰੇ ਸੁਪਨੇ ਪੂਰੇ ਹੋਣ ਤੇ ਸਾਡੇ ਜੋਵਨ ਦੇ ਵੀ ਸਾਰੇ ਸੁਪਨੇ ਪੂਰੇ। ਅਰਦਾਸ ਕਰਿਓ ਜੀ, ਅਰਦਾਸ ਬੇਨਤੀ ਕਰਿਓ ਤੁਸੀਂ। ਮਾਂ ਮਾਤਾ ਜੀ ਇਹਦੇ, ਪਿਤਾ ਜੀ ਫੁੱਫੜ ਜੀ ਆ ਇਹਦੇ ਪਿਤਾ ਜੀ। अच्छा जी, ये कितने भैन भरा ने? दो भरा ने, छोटा वो आया ना, छोटा भी ओए आया वो मोने वाला, वो मोने वाला। अच्छा अच्छा अच्छा, मैं तो आई दा बेटा। तू तो आई दा बेटा, तू छोटे भी सासी गल की करदा? तू भी फ्री है? फ्री है जी, पापा दे नाल जाना कमीने के। ठीक है, कितना पढ़या? क्लास 2। क्लास 2 सीबीएसई। सीबीएसई तो जॉब करनी है? जॉब दे दी है तेनू? हां जरूर दी। महाराज ने कर तेरा की नाम? नवप्रीत। ठीक है नव, मिलते हैं, ध्यान रखना वा जो बंदा। हुण कौन रहूगा इत्थे इहदे कोले? तुसीं नाल रहना पुत्ते दे, बाकी आपां कल नूं गल करांगे नव। ठीक है, कोई ना, इहदा स्नान वीरे दा कराउणा हुण रात नूं, हाँ करा के फिर पैणा आपां। कोई ना, बैठो वीरे बैठो। हाँ जी, किवें भाई, जाना वा घरे? जाना इनू बाई नू घरे भेजना। अच्छा दवाई दे फटाफट, इनू घरे भेजिए आप मुंडे नू यार। घरे जाना? घरे जाना? घरे जाना? इनू जाना नहीं, घरे नू अंदर लै चलो फिर। एक महीने नू इत्थे रख दे, अंदर लै चलो फिर। चलो नहीं नहीं छड्डो, आप आख लेने लोड़ ही नहीं घरे भेजण दी, अंदर लै चलो, खाओ फड़ो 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 सतना। कोई गल नहीं, फिर जा दवाई खा ला घरे जा। हां फिर चले जा, दवाई खा के जा। हां चक वक्तू दा, चल चक वक्तू वाला है, आपे खा ला, आपे खा ला, आपे खा ला, आपे खा ला। चल फिर अंदर ले जाओ, ठीक है अंदर ले चलो, टीके लवा लेने। नहीं टीका लवा लेने, फिर दवाई खा ला। नहीं कर रहे धक्का फट, दवाई खा ला। भरा नहीं मेरा, भरा नहीं मेरा, भरा ना फड़ ला, खा ला खा ला दवाई। तेन बापू सुखदेव सिंह की सौ लगे, तेरे बापू सुखदेव सिंह की सौ लगे, तेन तेरे प्यो का ना सुखदेव है ना, सौ लगे तेन बापू। है गरमेल सिंह गरमेल सिंह की सौ लगे, फड़ के ना फड़। कोई लै चलो अंदर, कोई लैके चलो अंदर, लै लै चलो, लै चलो लै चलो। हां भाई किवें आ? ठीक हाँ, इन्हां नाल कौन आया? हां जी तुहाडे की लगदे ने? भरा लगदा तुसीं बई? अच्छा ये मुंडा वीडियो बनाई जांदा, मामा मतलब मामे की वीडियो बनाउणा? कित्थों आए भैणे? सैना पदौड़ तो। ਕੀ ਇਹਨੂੰ ਕੀ ਹੋਇਆ ਭੈਣੇ? ਪਤਾ ਨਹੀਂ ਜੀ, ਉਹ ਅਸੀਂ ਛੋਟੇ ਛੋਟੇ ਹੁੰਦੇ ਸੀ, 20-25 ਸਾਲ ਹੋ ਗਏ, ਟੈਨਸ਼ਨ ਲੈ ਗਿਆ ਬਸ, ਵਿਆਹ ਭਰਿਆ, ਦੋ ਬੱਚੇ ਆ। ਹਾਂਜੀ ਟੈਨਸ਼ਨ ਹੀ ਲੈ ਗਿਆ। ਠੀਕ ਆ, ਕੀ ਕਰਦਾ ਹੁਣ ਇਹ? ਹੁਣ ਇਹ ਕੂੜ ਕੁਵਾੜਾ ਚੱਕਦਾ, ਰਾਤੀ ਵੀ ਇੱਥੇ ਇੰਨੀਆਂ ਡੱਬੀਆਂ ਸਿੱਟੀਆਂ ਪਈਆਂ ਸੀ, ਨਾਲੀਆਂ ਗੰਦਾ ਪਾਣੀ ਪੀਂਦਾ, ਇੱਕ ਬੱਚੇ ਦਾ ਚੀਜ਼ ਖੋ ਕੇ ਖਾਂਦਾ, ਪਤਾ ਹੀ ਨਹੀਂ ਸੀ ਬਸ, ਨਾ ਨਹਾਉਂਦਾ ਨਾ ਧੋਂਦਾ, ਆਦੇ ਕਿੱਡੇ ਕਿੱਡੇ ਹੱਥ ਕਿੱਡੇ ਕਿੱਡੇ। ਠੀਕ ਆ, दारानाथ देखो जी, हथा दे नौ किड्डे किड्डे हो गए दारानाथ दे, है ना। आ हालात आ पैरां दे देखो, किन्ने साल हो गए भैने छोटे होंदे ते तुसीं? 20-25 साल हो गए दारानाथ नूं इदां घूमदे नूं। ਆ ਹੱਥ ਦੇ ਕੱਲੇ ਦੇ ਨੌ ਕੱਟੇ ਹੋਏ ਆ ਥੋੜੇ, ਉਹ ਵੀ ਇਹਦੇ ਨਾਲ ਖਾਂਦਾ ਪੀਂਦਾ ਕਰਕੇ ਟੁੱਟ ਟੁੱਟ ਜਾਂਦੇ ਆ ਨੌ, ਕਿਉਂਕਿ ਉਹ ਹੱਥ ਦੀ ਵਰਤੋਂ ਕਰਦਾ ਬਾਈ। ਤੇ ਅੱਜ ਦਾਰਾਨਾਥ ਦੀਆਂ
भूत वर्गे हथां दी उंगलां देख के डर लगदा। पैरां दी नौहां दी हालत देखो किदां दी आ। डारे ना बई, ओ डारिया डारा नाथ, आ शरीर वीर गलिया पिया, खा इन्हां ना स्केपिस होई हुई है, सारे खाज होई हुई है। ध्यान ना, ग्लव्स तो बिना ना हथ लाओ। डारे की होया तेनू? नहीं नहीं कोई ना, देखो सारे दद्दां होईयां होईयां, सारा शरीर गलिया पिया क्योंकि नहाउंदा नहीं, ना नहाउण करके। हे वाहिगुरु, नौ एडे एडे लंबे चाकुआं वर्गे आ डारा डारे नाथ दे, पहुंचे साडे कोले मानसे तो भदौड़ सैना, भदौड़ तो जिला बरनाला पिंड तो ना दवाई खा लू तेरे रखे मामा, ले फड़ मामे नूं दवाई दे के, मामा दवाई खा के ठीक हो जा, तू दे फड़ारे उठ के मामे नूं, कह ले मामा गोलियां खा, खा ले मामा पानी पी। अरदास करियो दारा नाथ ठीक हो जाए, अरदास करियो दारा नाथ दा आने वाला जीवन घट्टो घट इंसाना वाला होवे, अज जानवरां वाले हालातां दे विच दारा नाथ जीवन बतीत कर। एक हथ दी हालत देख के तो असीं खुद भी हैरान हो रहे हैं भी आ दारा नाथ दे हथ आ, दारा नाथ दे हथ आ कोई वंपायर आ, पर साडा समाज मूक दर्शन बन के देखदा, साडा समाज सिर्फ ते सिर्फ की गल महंगा वा डोल दे ते इधर ओ फिर तू जगतार थले पै गया, उल्टी उल्टी करके यार उठ खड़ा हो, खड़ा हो, खड़ा हो मेरा वीरा, ओए खड़ा हो जा तारिया, मंजे ते पै जा उठ के, ओए मंजा पिया मंजे ते पै जा, पैना ही हुंदा उठ के मंजे ते पै जा, ओ मंजे ते पै जा उठ के मंजे ते पै, उठ खड़ा हो, खड़ा हो, घरे भी ऐं थले पिया रहिंदा, ओ ने मंजा पिया मंजे ते पाओ चक के खाओ। इन्हां नूं दवाई आ गई जी, मंगी दी दवाई देती, ओ जसविंदर कौर कित्थे आ, कुड़ी भाई इत्थे बैठी थी जिहड़ी, कित्थे आ भलवान, उहनूं दवाई देती सी भलवान नूं तां सवेरे दुपहरे देती ना गोली। ਉਹ ਬਾਈ ਦੀ ਗੋਲੀ ਦਵਾਈ ਦਿੱਤੀ ਭਲਵਾਨ ਦੀ, ਲਗਵਾਤਾ ਫਿਰ ਨਾ ਦਿਓ ਗੋਲੀ ਜਿਆਦਾ ਸਟੇਸ਼ਨ ਹੋ ਜੂ। ਤੇ ਇਹ ਵੀ ਵੀਰਾ ਬਹੁਤ ਮਾੜੀ ਹਾਲਤ ਆ, ਸਿਰਸੇ ਤੋਂ ਲੈ ਕੇ ਆਏ ਨੇ ਹਰਿਆਣੇ ਤੋਂ, ਤੇ ਬਸ ਅਰਦਾਸ ਹੀ ਕਰਿਓ ਵੀ ਇਹ ਵੀ ਵੀਰਾ ਠੀਕ ਹੋ ਕੇ ਘਰੇ ਜਾਵੇ, ਬਾਪੂ ਬਜ਼ੁਰਗ ਉਹਦੇ ਮਾਂ ਪਿਓ ਲੈ ਕੇ ਆਏ ਨੇ ਵਿਚਾਰੇ ਇੱਥੇ ਉਹਨੂੰ। ਕਿੱਥੇ ਭੇਜਣ ਦਾ ਸੀ ਕਰੇ ਜਾਣਾ ਤੂੰ, ਫਿਰ ਮੈਨੂੰ ਪਹਿਲਾਂ ਕਦੋਂ ਦੱਸਿਆ, ਉਹ ਭੇਜ ਦਿੰਦੇ ਆਪਾਂ, ਭੇਜ ਦਿੰਦੇ ਫਿਰ ਰੋਣਾ ਨੀ, ਰੋਣਾ ਨੀ, ਰੋਣਾ ਨੀ, ਜੇ ਤੂੰ ਰੋਏਗੀ ਫਿਰ ਮੈਨੂੰ ਐਂ ਲੱਗੂਗਾ ਵੀ ਤੂੰ ਠੀਕ ਨੀ ਗੀ, ਫਿਰ ਮੈਂ ਤੈਨੂੰ ਭੇਜਣਾ ਨੀ ਗਾ, ਜੇ ਤੂੰ ਰੋਵੇਂਗੀ ਨਹੀਂ ਸਹੀ ਬਣ ਕੇ ਸਿਆਣੀ ਬਣ ਕੇ ਰਹੇਗੀ ਮੈਂ ਤੈਨੂੰ ਇੱਦਾਂ ਹੀ ਭੇਜ ਦੇਣਾ, ਜਦ ਹੀ ਭੇਜ ਦੇਣਾ, ਠੀਕ ਆ ਪੱਕਾ, ਹਾਂ ਭੇਜ ਦੇਣਾ, ਪਿੱਛੋਂ ਚੁੱਪ ਕਰ, ਰੋਣਾ ਨੀ ਗਾ, ਰੋਣਾ ਨੀ ਗਾ, ਤੂੰ ਤਾਂ ਮੇਰੀ ਛੋਟੀ ਭੈਣ ਆ, ਸਿਆਣੀ ਕੁੜੀ ਆ ਸਾਡੀ, ਬਹਿ ਜਾ ਇੱਥੇ, ਇੱਥੇ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਤੇ ਇਹ ਸੀਗੇ ਜੀ ਅੱਜ ਦੇ ਮੈਂਬਰ ਜਿਹੜੇ ਸੁਪਨਿਆਂ ਦੇ ਘਰ 'ਚ ਅਸੀਂ ਜਿਹਨਾਂ ਨੂੰ ਐਡਮਿਟ ਕੀਤਾ ਇੱਥੇ ਅੱਜ, ਅੱਜ ਇਹਨਾਂ ਮੈਂਬਰਾਂ ਦੀ ਐਡਮਿਸ਼ਨ ਆ ਜਿਹੜੀ, ਐਂਟਰੀ ਆ ਜਿਹੜੀ ਉਹ ਕੀਤੀ ਗਈ ਆ, ਤੇ ਇਹ ਧੰਨਵਾਦ ਕਰਦੇ ਹਾਂ ਅਸੀਂ ਰੰਗੂਵਾਲ ਤੋਂ ਇੰਦਰਪਾਲ ਵੀਰੇ ਦਾ, ਜਿਹਨਾਂ ਨੇ ਬਾਪੂ ਦੀ ਤੇ ਬਾਪੂ ਦੀ ਬੇਟੀ ਦੀ ਸੇਵਾ ਲਈ ਆ, ਬਹੁਤ ਮਾੜੇ ਹਾਲਾਤ ਸੀ ਬੱਚੀ ਦੇ, ਹੁਣ ਠੀਕ ਆ, ਬਾਪੂ ਨੇ ਸਾਰੀ ਉਮਰ ਚੌਂਕੀਦਾਰਾ ਕੀਤਾ, ਗੁਰੂ ਘਰਾਂ ਦੀ ਸੇਵਾ ਕੀਤੀ ਆ, ਪਰ ਹੁਣ ਮਹਾਰਾਜ ਨੇ ਕਿਰਪਾ ਕਰੀ ਸੱਚੇ ਪਾਤਸ਼ਾਹ ਨੇ, ਇਹਨਾਂ ਦੀ ਬੇਟੀ ਠੀਕ ਹੋ ਜਾਵੇ ਬਸ। ਇਹਨਾਂ ਦੀ ਦਵਾਈ ਆ ਗਈ, ਲੈ ਦਿਓ ਕੋਲੇ, ਮੰਗੀ ਮੰਗੀ, ਲੈ ਦਵਾਈ ਖਾ ਲਾ,
रेवड़िया खा गई गोलियां कुड़ी दवाई पीला मिठी दवाई है पीला मिठी दवाई मां करते हैं गल बैठ जसविंदर आ गई कुड़े जसविंदर नानी को जाना चल बह जा तेरी नानी याद करवाने तेन बह जा बह जा बह जा बह जा जसविंदर भैने कुड़े जसविंदर भैने सत श्री अकाल होर भैने कि पढ़ी है तू प्लस टू की केड़े स्कूल की भैने चेला मकसूदपुर सड़ी है तू उते प्रिंसिपल कौन सी गा दविंदर सर वो तो बहुत चंगे सर सीगे वो तो पढ़ाते ही बहुत वधिया तरीके नाल सीगे तैनू तो सारिया चीजा याद होनिया वा है ना अंग्रेजी चो किन्ने नंबर आए थे तेरे फेल हो गई सी अंग्रेजी चो हां जसविंदर फेल हो गई सी अंग्रेजी चो मैनू तो हुण याद आया अच्छा ये उही जसविंदर आ कुछ जसविंदर तू किन्ने च कीती आ 2012 च प्लस टू केड़े सन च कीती आ याद नहीं दविंदर सर तो रिटायर हो गए सी 2012 च ले फड़ फिर प्रसाद ले वाहिगुरु सच्चा पातशाह मेहर करी मेरी भैन को तंदुरुस्तियां बख्शी चढ़दी कला बख्शी मुंह थले नूं करके खोल के दवाइयां खा ला चल ले फड़ एक ओंकार सतनाम करता पुरख निरभउ निरवैर अकाल मूरत अजूनी सहिभंग गुर प्रसाद जप आदि सच जगाद सच हैप्पी सच नानक सुखी सच चल पाला पाला कोई ना पानी पी पड़ा आ दवाई खा कर बोले सोनहार सत श्री अकाल ओ की हो गया तेनू भाई कुड़िए भैने कुड़े कुड़िए भैने आ भी निकाला घुट पानी दी मुंह खोली कार झूटा लीए चलो कार झूटा लेने कार झूटा लेने आ गया मिलते हैं कार झूटा आ कार बह जा आ दे कार बह जा आ कार झूटा लेना लेना आ दवाई खा ला फटाफट दवाई खा ला मेरी भैन फटाफट खा ला ओके चकते फटे मेरी धी ने बोले सोनहार आ की किता तू है मनदीप हम चलो टीका लाइए चल टीका भर दिया टीका लिया पर दो गोलियां कड के टीका लिया टीका फिर चीजी भी देवे ट्रॉफिया दई ट्रॉफिया थोड़े मनदीप तू दो गोलियां सट दी तिने निकलियां दो टिकियां आले कुट पन दी भला आया मनदीप जाना नहीं हुण पीण ते झूठा लेना भाई टीका लिया भर के टीका टीका लाइए टीका लिया टीका गोली तो खाती नहीं है वो टीका ला दें टीका मनदीप दे चल फिर ठीक नहीं लाने चल चीजी दें चल नहीं लाने गोली खा ला चल फिर गोली खा ला चल फिर गोली खा ला आजा आया गोली खा ला आया गोली खा ला वो तेरे बैग है नहीं चीजी कितने ट्रॉफिया मेरे कमरे च पईयां दफ्तर गया लैन कोई कौन गया सामने दफ्तर ट्रॉफियां पईयां चक लिया भरावा खड़ा देखी जाना आले मनदीप वाले चीजी लियांदी खड़ी हो पहला आले चीजी
ਹੁਣ ਟੀਕਾ ਲਵਾ ਦਈਏ ਕਿ ਗੋਲੀ ਖਾਣੀ ਆ? ਗੋਲੀ ਖਾਓਗੇ ਟੀਕਾ? ਲੈ ਫਿਰ ਉੱਠ ਕੇ ਖੜਾ ਹੋ ਜਾ ਫਿਰ ਮਨਦੀਪ, ਆ ਕੁਰਸੀ ਛੱਡ ਦੋ ਭੈਣੇ ਮਾੜੀ ਜੀ। ਲੈ ਮਨਦੀਪ ਲੈ, ਆਹ ਚੀਜ਼ੀ ਵੀ ਲਿਆਂਦੀ, ਆਹ ਚੀਜ਼ੀ, ਆਹ ਚੀਜ਼ੀ। ਹੁਣ ਟੀਕਾ ਲਾ ਦੇਣਾ, ਨਹੀਂ ਤਾਂ ਪਾਣੀ ਦਿਓ ਪਾਣੀ। ਨਿਗਾਲਾ ਨਿਗਾਲਾ, ਹੁਣ ਪਾਣੀ ਨਾ ਨਿਗਾਲਾ, ਪੁੱਤ ਨਿਗਾਲਾ। ਆ ਚੀਜ਼ੀ ਲਾਓ ਵੀ ਚੀਜ਼ੀ, ਟੀਕਾ ਲਾ ਦੋ, ਨਹੀਂ ਤਾਂ ਜੇ ਗੋਲੀ ਕੱਢੀ ਇਹਨੇ ਟੀਕਾ ਲਾ ਦੇਣਾ ਫਿਰ ਆਪਾਂ। ਜੇ ਇਹਨੇ ਗੋਲੀ ਬਾਹਰ ਕੱਢਤੀ ਤੇ ਦੋ ਟੀਕੇ, ਵੱਡੇ ਵੱਡੇ ਦੋ ਟੀਕੇ ਲਾ ਦੇਣੇ, ਵੱਡੇ ਵੱਡੇ ਦੋ ਟੀਕੇ। ਇਹ ਤਾਂ ਬਾਹਲੀ ਸਿਆਣੀ ਆ ਮੇਰੀ ਧੀ। ਸਾਰਾ ਪਾਣੀ ਪੀ ਲਾ, ਪੀ ਲਾ, ਪੀ ਲਾ, ਪੀ ਲਾ। ਉਹ ਟੀਕਾ ਲਾਣ ਲਈ ਪਰੇ ਕਰ ਲਾ ਟੀਕਾ, ਅਸੀਂ ਲਵਾਉਣਾ ਟੀਕਾ ਟੂਕਾ ਮਨਦੀਪ ਦੇ। ਸਾਡੀ ਮਨਦੀਪ ਤਾਂ ਦਵਾਈ ਖਾ ਲੈਂਦੀ ਆ। ਲਿਆ ਟੀਕਾ, ਲਿਆ ਟੀਕਾ, ਤਾਂ ਉਲਟੀ ਕਰਨ ਲੱਗ ਗਈ। ਟੀਕਾ ਲਿਆ, ਕੋਈ ਨਾ ਬਾਪੂ, ਕੋਈ ਨਾ। ਆ ਲੈ ਟੋਫੀ ਖਾ, ਟੋਫੀ ਖਾ, ਚੀਜ਼ੀ ਖਾ। ਦੇਖਿਆ ਕਿੰਨੀ ਸਵਾਦ ਚੀਜ਼ੀ ਆ, ਦੇਖਿਆ ਮਨਦੀਪ ਕੁਰੇ। ਆ ਲੈ ਕਿੰਨੀਆਂ ਟੋਫੀਆਂ ਲਿਆਤੀਆਂ ਮੈਂ ਆਪਦੀ ਭੈਣ ਨੂੰ, ਇਹ ਤਾਂ ਸਾਰੀਆਂ ਟੋਫੀਆਂ ਖਾ ਲੂਗੀ। ਉਹ ਲੱਭ ਗਏ ਭਾਈ ਨੈਨੀਤਾਲ ਵਾਲੇ। ਸਤਿ ਸ੍ਰੀ ਅਕਾਲ। ਓਏ ਆ ਜਾ, ਆ ਜਾ ਭਾਈ, ਨਿਕਲਿਆ ਤੂੰ? ਉਹ ਨੈਨੀਤਾਲ ਵਾਲਿਆ ਕਿੱਥੇ ਚਲੇ ਗਏ, ਤੈਨੂੰ ਲੱਭੀ ਜਾਂਦੇ ਆ ਭਰਾਵਾ। ਕੀ ਨਾਂ ਇਹਦਾ? ਮੋਹਿਤ। ਮੋਹਿਤ ਕੀ ਹੋ ਗਿਆ ਤੈਨੂੰ ਯਾਰ, ਕਿਵੇਂ ਗਾਰੇ ਨਾਲ ਲਿਬੜ ਕੇ ਆ ਗਿਆ ਯਾਰ? ਨੈਨੀਤਾਲ ਤੋਂ ਵੀਰੇ ਹੁਣੀ ਲੈ ਕੇ ਆਏ ਸੀ ਅੱਜ ਸਵੇਰੇ, ਮੈਨੂੰ ਕੈਂਪ ਚ ਵੀ ਮਿਲਿਆ ਵੀਰਾ। ਦਵਾਈ ਸ਼ੁਰੂ ਕਰਾਉਣੀ ਸੀ, ਮੈਨੂੰ ਅੰਦਰ ਭੇਜਤਾ ਵੀ ਤੁਸੀਂ ਅੰਦਰ ਲੈ ਜਾਓ ਮਰੀਜ਼, ਵੀ ਬਾਹਲੀ ਕਾਹਲੀ ਕਰਦਾ, ਭੱਜਦਾ, ਚੀਕਾਂ ਮਾਰਦਾ, ਰੌਲਾ ਪਾਉਂਦਾ। ਇਹ ਬਾਈ ਅੰਦਰ ਲੈ ਆਏ ਦੋਨੇ ਭਰਾ, ਅੰਦਰ ਲਿਆ ਕੇ ਪਹਿਲਾਂ ਇੱਕ ਜਾਣਾ ਬਾਹਰ ਚੱਲਿਆ ਗਿਆ ਦਵਾਈ ਲੈਣ, ਮੁੜ ਕੇ ਦੂਜਾ ਵੀ ਚਲਿਆ ਗਿਆ, ਦੋਨੇ ਜਾਣੇ ਛੱਡ ਕੇ ਇਕੱਲੇ ਨੂੰ ਚਲੇ ਗਏ। ਇਹ ਕਿਤੇ ਪਿੱਛੇ ਦੀ ਇੱਧਰ ਨਿਕਲ ਗਿਆ ਕਿਤੇ ਬਾਹਰ, ਤਾਂ ਭਲਾ ਹੋਵੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋ ਗਈ, ਜਿਹੜਾ ਇਹਦਾ ਫੋਨ ਸਾਨੂੰ ਆ ਗਿਆ, ਪਤਾ ਲੱਗ ਗਿਆ ਇੱਥੋਂ ਪਮਾਲ ਪਿੰਡ ਤੋਂ ਲੱਭ ਗਿਆ ਇਹ। ਤੇ ਜੇ ਕਿਤੇ ਗਾਂਹ ਪਛਾਂ ਚਲੇ ਜਾਂਦਾ, ਨਾ ਤਾਂ ਇਹਨੂੰ ਨੈਨੀਤਾਲ ਦਾ ਰਾਹ ਪਤਾ ਸੀ ਤੇ ਨਾ ਇਹਨੂੰ ਇੰਨੀ ਸੋਝੀ ਆ ਵੀ ਆਪਦਾ ਕੋਈ ਡਰੈਸ ਜਾਂ ਕੁਛ ਦੱਸ ਸਕੇ। ਪਤਾ ਨਹੀਂ ਕੀ ਹਾਲ ਹੋਣਾ ਸੀ, ਪਰ ਉਹ ਤੁਹਾਡੀਆਂ ਅਸੀਸਾਂ ਦੁਆਵਾਂ ਹਮੇਸ਼ਾ ਕੰਮ ਆਉਂਦੀਆਂ। ਤੇ ਅੱਜ ਮੋਹਿਤ ਵੀਰੇ ਦਾ ਜਿਹੜਾ ਦੁਬਾਰਾ ਤੋਂ ਇੱਕ ਵਾਰੀ ਜ਼ਿੰਦਗੀ ਮਿਲਣ ਵਾਲਾ ਕੰਮ ਹੋਇਆ, ਇਹ ਮਾਂ ਵਾ ਗਾਰੇ ਨਾਲ ਲੱਥ ਪੱਥ ਹੋਇਆ ਪਿਆ, ਗਿੱਲਾ ਹੋਇਆ ਪਿਆ ਗਾਰੇ ਨਾਲ, ਪਤਾ ਨਹੀਂ ਕਿੱਥੋਂ ਘੁਲਦਾ ਆਇਆ ਵਾ ਗਾਰੇ ਨਾਲ। ਹੋ ਗਿਆ ਮਾਂ ਆਸ਼ੀਰਵਾਦ, ਉਸੀ ਕੇ ਆਸ਼ੀਰਵਾਦ ਕੀ ਵਜ੍ਹਾ ਸੇ ਤੋ ਇਸਕੋ ਦੁਬਾਰਾ ਆਜ ਜ਼ਿੰਦਗੀ ਮਿਲ ਗਿਆ ਦੁਬਾਰਾ। ਹਾਂ, ਗਾਰੇ ਮੇ ਸੇ ਲੇਟ ਪੋਟ ਕੇ ਆਇਆ ਖੇਤ ਮੇ, ਅਭੀ ਨਲਾ ਲੇਤੇ ਹੈ, ਇਹਨੂੰ ਨਮਾਉਣਾ, ਰੋਮੀ ਹੁਣਾਂ ਨੂੰ ਬੁਲਾਓ, ਤੇ ਤਿੰਨ ਚਾਰ ਮਰੀਜ਼ ਨਮਾਉਣ ਵਾਲੇ ਆ। ਆਪੇ ਭੇਜੂਗਾ ਮੈਂ ਤੈਨੂੰ, ਸਵੇਰੇ ਭੇਜੂਗਾ ਤੈਨੂੰ, ਨਾਲੇ ਪੈਸੇ ਦੇਣੇ ਆ, ਨਾਲੇ ਤੇਰੇ ਘਰ ਵਾਲੇ ਨਾਲ ਗੱਲ ਕਰਨੀ ਆ। ਇੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਭੈਣ ਕੱਲ ਰਾਤ ਸਾਨੂੰ ਮਿਲੀ, ਉਹ ਕਾਕਾ ਜੀ ਰਾਤ ਕੌਣ ਛੱਡ ਕੇ ਗਿਆ ਸੀ ਭੈਣ ਨੂੰ? ਟੈਂਪੂ ਵਾਲਾ ਛੱਡ ਕੇ ਗਿਆ ਕੋਈ ਰਾਤ ਭੈਣ ਨੂੰ, ਕਿਹਨੇ ਰਿਸੀਵ ਕੀਤਾ? ਆਇਆ ਤੈਨੂੰ ਪਤਾ? ਆ ਜਾ ਵੀਰੇ ਤੈਨੂੰ ਪਤਾ ਤੂੰ। ਹਾਂਜੀ, ਵਾਹਿਗੁਰੂ ਹਾਂਜੀ, ਉਹਨੂੰ ਛੱਡ ਵੀਰੇ ਤੂੰ, ਵੀਡੀਓ ਬਣਾ ਲਾ ਹੁਣ ਬਸ ਤੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਭੈਣ ਕੱਲ ਰਾਤ 11 ਵਜੇ ਸਾਡੇ ਕੋਲੇ ਆਟੋ ਵਾਲੇ ਛੱਡ ਕੇ ਗਏ, ਕੋਈ ਇਹ ਆਲੀ ਤੋਂ ਆਏ ਸੀ, ਉੱਥੇ ਆਲੀ ਚੌਂਕ ਤੋਂ ਮਿਲੀ ਆ ਭੈਣ। ਇਹ ਕੱਲੀ ਰਾਤ ਨੂੰ ਘੁੰਮਦੀ ਸੀ ਭੈਣ ਉੱਥੇ, ਇਹ ਹਸਨਪੁਰ ਦਾ ਵੀ ਨਾਂ ਲੈਂਦੀ ਆ। ਜਿਹੜਾ ਖੇਤਾਂ ਦੇ ਵਿੱਚ ਡੇਰਾ ਬਾਬਿਆਂ ਦਾ, ਨਿੰਗਾਂ ਦਾ, ਅੱਛਾ ਉਹਨਾਂ ਦੀ ਨੋਹ ਆ। ਠੀਕ ਆ, ਕੀ ਨਾਂ ਤੇਰਾ? ਜੋਤੀ ਦੇਵੀ ਆ, ਕੋਈ ਗੱਲ ਨੀ। ਕੁਲਦੀਪ ਸਿੰਘ, ਅੱਜ ਅਸੀਂ ਸੰਪਰਕ ਵੀ ਕਰਦੇ ਉਹਨਾਂ ਨਾਲ, ਉਹ ਬਿੱਲੇ ਸਤਨਾਮ, ਮੈਂ ਤਾਂ ਰਾਤ ਹੀ ਕਿਹਾ ਸੀ ਰਾਜੂ ਨੂੰ ਪੁੱਛੋ ਫੋਨ ਕਰਕੇ, ਹਜੇ ਤੱਕ ਰਾਜੂ ਨੂੰ ਦਿਖਾਇਆ ਵੀ ਨੀ ਭੈਣ ਨੂੰ। ਪਾਲ ਕਿੱਥੇ ਆ? ਉਹ ਪਾਲ ਕੋਈ ਨਾ ਭੈਣ, ਤੈਨੂੰ ਘਰੇ ਪਹੁੰਚਦਾ ਕਰ ਦੇਣਾ, ਫਿਕਰ ਨਾ ਕਰ। ਮੈਂ ਛੱਡ ਕੇ ਆਉਣਾ ਜੋਤੀ ਭੈਣ, ਤੈਨੂੰ ਘਰੇ ਛੱਡ ਆਉਣਾ। ਇਸ ਤਰ੍ਹਾਂ ਬਹੁਤ ਸਾਰੀਆਂ ਭੈਣਾਂ ਸਾਡੇ ਕੋਲ ਇਸ ਤਰ੍ਹਾਂ ਪਹੁੰਚ ਜਾਂਦੇ ਕੋਈ ਨਾ ਕੋਈ ਰਾਤ ਬਰਾਤੇ, ਜਦੋਂ ਕਿਸੇ ਨੂੰ ਧੀ ਭੈਣ ਕੋਈ ਮਿਲਦੀ ਆ, ਮਾਤਾ ਕੋਈ ਸਾਡੇ ਕੋਲ ਭੈਣ ਭਰਾ ਪਹੁੰਚਦਾ ਕਰ ਦਿੰਦੇ ਨੇ।
ਸਾਡਾ ਯਤਨ ਹੁੰਦਾ, ਕੋਸ਼ਿਸ਼ ਹੁੰਦੀ ਹੈ ਵੀ ਉਹਨੂੰ ਅਸੀਂ ਆਪਣੇ ਘਰ ਤੱਕ ਉਹਦੇ ਤੱਕ ਪਹੁੰਚਦਾ ਕਰੀਏ। ਤੇ ਅੱਜ ਸੁਤੰਤਰਤਾ ਦਿਵਸ ਦੀਆਂ ਮੁਬਾਰਕਾਂ, ਅੱਜ ਆਜ਼ਾਦੀ ਦੇ ਦਿਹਾੜੇ ਦੀਆਂ ਮੁਬਾਰਕਾਂ, ਮਨੁੱਖਤਾ ਦੀ ਸੇਵਾ, ਪਰਿਵਾਰ ਦੇ ਸੁਪਨਿਆਂ ਦੇ ਘਰ ਚ ਸੰਗਲਾਂ ਨਾਲ ਬੰਨ ਕੇ ਆਈਆਂ ਭੈਣਾਂ ਤੇ ਵੀਰਾਂ ਦੀਆਂ, ਇਹਨਾਂ ਵੀਡੀਓ ਨੂੰ, ਇਹਨਾਂ ਹਾਲਾਤਾਂ ਨੂੰ ਤੁਸੀਂ ਦੇਖ ਕੇ ਖੁਦ ਅੰਦਾਜ਼ਾ ਲਾ ਸਕਦੇ ਹੋ ਵੀ ਕਿਸ ਤਰ੍ਹਾਂ ਦੀ ਆਜ਼ਾਦੀ ਮਿਲੀ ਹੈ ਸਾਨੂੰ। ਅਰਦਾਸ ਕਰਿਓ ਇੱਥੇ ਜਿਹੜੇ ਭੈਣ ਭਰਾ ਆਏ ਨੇ, ਇਹ ਤੰਦਰੁਸਤ ਹੋ ਕੇ ਆਪੋ ਆਪਣੇ ਘਰਾਂ ਨੂੰ ਜਾਣ, ਇਹ ਠੀਕ ਹੋ ਕੇ ਆਪੋ ਆਪਣੀ ਜ਼ਿੰਦਗੀ ਦੇ ਵਿੱਚ ਸਮਾਂ ਬਤੀਤ ਕਰਨ। ਇਸ ਟਾਈਮ 500 ਤੋਂ ਵੱਧ ਮੈਂਬਰ ਆਪਾਂ ਨੂੰ ਦੇਖ ਰਹੇ ਨੇ ਲਾਈਵ, ਤੇ ਉਹਨਾਂ ਸਾਰੇ ਭੈਣਾਂ ਨੂੰ, ਵੀਰਾਂ ਨੂੰ ਬੇਨਤੀ ਆ ਵੀ ਪਲੀਜ਼ ਅਰਦਾਸ ਜ਼ਰੂਰ ਕਰ ਦਿਆ ਕਰੋ, ਕਿਉਂਕਿ ਇਹ ਅਰਦਾਸਾਂ ਦੁਆਵਾਂ ਦੀ ਗੱਲਬਾਤ ਆ, ਇਹ ਉਹਦੀ ਕਿਰਪਾ ਉਹੀ ਨਹੀਂ ਹੋਈ ਜਾਂਦੀ। ਇਸ ਧਰਤੀ ਤੇ ਕਰਮਾਂ ਵਾਲੀ ਧਰਤੀ ਤੇ ਕੋਈ ਗੁਰੂ ਸਾਹਿਬ ਦੀ ਕਿਰਪਾ ਨਾਲ ਜਿਹੜੀ ਇਹ ਸੇਵਾ ਸ਼ੁਰੂ ਹੋਈ ਆ, ਇਹਦੇ ਪਿੱਛੇ ਕੋਈ ਛੋਟੀ ਜਿਹੀ ਗੱਲ ਨਹੀਂ। ਨਹਾਉਣ ਵਾਲੇ ਬੰਦਿਆਂ ਨੂੰ ਲਿਆਓ, ਦੋ ਤਿੰਨ ਬੰਦੇ ਆ, ਰਾਤ ਉਹ ਭੈਣ ਨੂੰ ਜਿਹੜੀ ਛੱਡ ਕੇ ਗਿਆ ਆਲੀ ਚੌਂਕ ਤੋਂ, ਤੇ ਰਾਜੂ ਨਾਲ ਗੱਲ ਨਹੀਂ ਕੀਤੀ ਉਹਦੇ ਬਾਰੇ, ਕੌਣ ਆ ਗਈ ਲੈਣ ਆਏ ਹੋਏ, ਭੇਜੋ ਫਿਰ ਮਿਲਾਓ ਭੈਣ ਨੂੰ, ਭੇਜੋ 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 ਭੇਜੋ। ਤੇ ਅੱਜ ਸੁਪਨਿਆਂ ਦੇ ਘਰ ਦਾ ਇਹ ਕੈਂਪ ਸੀ ਜਿਹੜਾ ਅਗਸਤ ਦੇ ਮਹੀਨੇ ਦਾ, ਪੂਰੀ ਫੁੱਲ ਗਰਮੀ ਦੇ ਵਿੱਚ, ਪੂਰੀ ਫੁੱਲ ਹੁਮਸ ਦੇ ਵਿੱਚ ਇਹ, ਬਾਪੂ ਜੀ ਬੈਠੋ 10 ਮਿੰਟ ਬੈਠੋ ਬੈਠੋ, ਤੇ ਜਿਹਦਾ ਅੰਦਾਜ਼ਾ ਲਾ ਸਕਦੇ ਹਾਂ ਵੀ ਚੱਕਰ ਆਉਣ ਲੱਗ ਗਿਆ ਇਹਦੇ ਨੇ, ਇੰਨੀ ਗਰਮੀ ਸੀਗੀ। ਅੱਜ ਇੱਕ 15 ਅਗਸਤ ਕਰਕੇ ਕੁਛ ਬੱਚਿਆਂ ਦਾ ਵੀ ਪ੍ਰੋਗਰਾਮ ਸੀਗਾ, 1.5-2 ਘੰਟੇ ਜਾ ਕੇ ਸਿਰ 'ਚ ਪਾਣੀ ਪਾ ਕੇ ਥੋੜ੍ਹਾ ਇਸ਼ਨਾਨ ਕੀਤਾ ਤਾਂ ਜਾ ਕੇ ਸਰੀਰ ਥੋੜ੍ਹਾ ਜਿਹਾ ਦੁਬਾਰਾ ਫਿਰ ਟੈਕ 'ਚ ਆਇਆ। ਗਰਮੀ ਬਹੁਤ ਜ਼ਿਆਦਾ ਵਾ, ਪਰ ਮਹਾਰਾਜ ਦੀ ਡਿਊਟੀ ਵੀ ਬਹੁਤ ਵੱਡੀ ਲਾਈ ਹੋਈ ਹੈ ਸਾਡੀ, ਆ ਸਾਡੇ ਨਿੱਕੇ ਨਿੱਕੇ ਬੱਚੇ, ਨੰਨੇ ਮੁੰਨੇ ਬੱਚੇ। ਹਾਂ ਜਸ਼ਨ, ਅੱਜ ਫਿਰ ਫੌਜੀ ਬਣ ਗਿਆ ਜਸ਼ਨ, ਓਏ ਅਰਜਾਬ ਵੀ ਫੌਜੀ ਬਣ ਗਿਆ ਸੀ ਅੱਜ ਨਾਲੇ। ਆ ਲਓ ਕੈਂਡੀ ਖਾਓ, ਆ ਲਓ ਕੈਂਡੀ ਖਾਓ। ਰਾਤ ਨੂੰ ਬਰੱਸ਼ ਕਰਨਾ ਵਾ, ਬਰੱਸ਼ ਕੀਤਾ ਸਤਨਾਮ ਰਾਤ, ਬਰੱਸ਼ ਕਰਕੇ ਪੈਣਾ ਸੰਦੀਪ, ਤੈਨੂੰ ਬਰੱਸ਼ ਨਾ। ਉਹ ਜਿਹੜੇ ਜਿਹੜੇ ਬੱਚਿਆਂ ਕੋਲੇ ਬਰੱਸ਼ ਹੈ ਨੀਗਾ ਭਾਈ, ਉਹਨਾਂ ਨੂੰ ਬਰੱਸ਼ ਦਿਓ। ਉਹ ਪ੍ਰਤਾਪ ਕਰਨ, ਪ੍ਰਤਾਪ ਨੂੰ ਮਾਰਵਾ। ਇਹ ਅੱਜ 15 ਅਗਸਤ ਦਾ ਜਿਹੜਾ ਦਿਨ ਸੀਗਾ, ਉਹਦੀਆਂ ਮੁਬਾਰਕਾਂ ਵੀ ਸਾਰੇ ਪਰਿਵਾਰਕ ਮੈਂਬਰਾਂ ਨੇ ਸਾਡਿਆਂ ਨੇ ਅੱਜ ਦਿੱਤੀਆਂ ਇੱਕ ਦੂਸਰੇ ਨੂੰ। ਠੀਕ ਆ ਬਾਈ, ਜਾਏ ਕੋਈ ਨਾ ਭੇਜਦਾ ਜਾਇਆ। ਇਹ ਬਾਪੂ ਰਣਜੀਤ ਸਿੰਘ ਜੀ ਆ, ਇਹਨਾਂ ਦੀ ਬਾਥਰੂਮ ਵਾਲੀ ਜਗ੍ਹਾ ਦੇ ਵਿੱਚ ਕੀੜੇ ਪਏ ਹੋਏ ਸੀ ਜਦੋਂ ਬਾਪੂ ਸਾਨੂੰ ਮਿਲਿਆ ਸੀਗਾ। ਮੁੰਡੀਆਂ ਗਰਾਊਂਡ ਦੇ ਵਿੱਚ ਪਿਆ ਸੀ, ਬੱਸ ਸਟੈਂਡ ਉੱਥੇ ਜਿਹੜੀ ਸਕੂਲ ਦੀ ਗਰਾਊਂਡ ਆ। ਸਤਿ ਸ੍ਰੀ ਅਕਾਲ ਸੋਨੀ ਬਾਈ ਨੂੰ, ਕੀ ਹਾਲ ਨੇ ਸੋਨੀ ਵੀਰੇ, ਤੇ ਗਰੇਵਾਲ ਸਾਹਿਬ ਠੀਕ ਹੋ? ਸੋਨੀ ਵੀਰੇ ਨੂੰ ਅਸੀਂ ਕਿਹੜੇ ਪਿੰਡ ਤੋਂ ਲਏ ਬਾਈ, ਦੋਲੋਂ ਤੋਂ, ਝਮੇੜੀ ਤੋਂ, ਖੇੜੀ ਝਮੇੜੀ ਤੋਂ, ਉੱਥੋਂ ਲੈ ਕੇ ਆਏ ਸੀ ਬਾਈ, ਬੰਨਿਆ ਹੋਏ ਸਿੰਗਲ ਦੇ ਨਾਲ ਬਾਈ ਵੀ ਘਰੇ, ਹਨਾ। ਤੇ ਸਾਡੀ ਬੇਬੇ ਜਗਿੰਦਰ ਕੌਰ ਆ, ਤੁਸੀਂ ਸਾਰੇ ਜਾਣਦੇ ਹੋ। ਹੁਣ ਬੋਲੀਆਂ ਪਾਉਣਾ, ਗਿੱਧਾ ਪਾਉਣਾ, ਬੇਬੇ ਨੂੰ ਸਾਰੇ ਪਰਿਵਾਰ ਤੋਂ ਵੱਧ ਬੋਲੀਆਂ ਆਉਂਦੀਆਂ, ਸਾਰਿਆਂ ਨੂੰ ਮੂਹਰੇ ਲਾ ਲੈਂਦੀ ਆ। ਹਾਂ ਬੋਲੀਆਂ ਸੁੱਖਾ ਵੀ ਪਾਉਂਦਾ ਬਾਈ ਪ੍ਰਤਾਪ ਵੀਰੇ। ਇਹਨਾਂ ਦੇ ਬੱਚਿਆਂ ਦੇ ਨਾ ਬਰੱਸ਼ ਚੈੱਕ ਕਰੋ, ਛੋਟੇ ਬੱਚਿਆਂ ਵਾਲੇ ਬਰੱਸ਼ ਕਢਾ ਕੇ ਦਿਓ ਮੈਨੂੰ, ਛੋਟੇ ਬਰੱਸ਼ ਤੇ ਛੋਟੇ ਬੱਚਿਆਂ ਦੀ ਪੇਸਟ। ਹਾਂ ਬਈ, ਹਾਂ ਤੈਨੂੰ ਵੀ ਦੇਵਾਂ, ਕੋਈ ਤੋੜਾ ਵੀ ਹੋਣੀ, ਤੋੜਾ ਵੀ ਹੈ ਨੀ, ਤੇੜਾ ਬੁੜਤ ਕਿੱਥੇ ਆ ਫਿਰ, ਉਹ ਤੇੜਾ ਬੁੜਤ ਕਿੱਥੇ ਆ ਫਿਰ ਆਵਾਜ਼। ਤੇ ਅੱਗੇ ਸਾਡੇ ਪਰਿਵਾਰ ਦੇ ਮੈਂਬਰ ਅਲੱਗ ਅਲੱਗ ਹਸਪਤਾਲਾਂ ਚ ਦਾਖਲ ਹੁੰਦੇ ਆ, ਦੀਪਕ ਚ, ਮੈਡੀਵੇ ਚ, CMC ਚ। ਹੁਣ ਸੁਪਨਿਆਂ ਦਾ ਇੱਕ ਹਸਪਤਾਲ ਇੱਥੇ ਛੋਟਾ ਜਿਹਾ ਬਣਾ ਲਿਆ ਵਾ, ਜ਼ਿਆਦਾਤਰ ਮਰੀਜ਼ ਇੱਥੇ ਦਾਖਲ ਹੁੰਦੇ ਆ। ਸਾਨੂੰ ਡਾਕਟਰ ਦੀ ਲੋੜ ਹੈ, MD ਮੈਡੀਸਨ ਡਾਕਟਰ, ਕੋਈ ਚੰਗਾ ਸਿਆਣਾ ਡਾਕਟਰ ਭੈਣੋ ਤੇ ਭਰਾਵੋ ਸਾਨੂੰ ਦਿਓ। ਸਾਡੇ ਕੋਲ ਇੱਕ ਡਾਕਟਰ ਆਉਂਦੇ ਨੇ, ਡਾਕਟਰ ਰਾਹੁਲ ਗੁਪਤਾ, ਪਰ ਉਹਨਾਂ ਨੇ ਹੁਣ ਜਵਾਬ ਦੇਤਾ, ਉਹ ਕਹਿੰਦੇ ਵੀ ਮੈਂ ਨਹੀਂ ਕਰ ਸਕਦਾ ਇੱਥੇ ਕੰਮ, ਵੀ ਸਾਨੂੰ ਸਾਈਕੈਟ੍ਰਿਕ ਡਾਕਟਰ ਤਾਂ ਬਹੁਤ ਸਿਆਣਾ ਹੈ, ਅਤੇ ਸੁਲਝੀ ਹੋਈ ਭੈਣ ਜਸਵਿੰਦਰ ਕੌਰ ਮਿਲ ਗਿਆ ਸਾਨੂੰ, ਪਰ ਜਿਹੜਾ MD ਮੈਡੀਸਨ ਡਾਕਟਰ ਆ ਉਹਦੀ ਸਾਨੂੰ ਲੋੜ ਆ। ਅਤੇ ਇੱਕ BB ਕਿਹੜਾ ਹੁੰਦਾ ਉਹ ਛੋਟਾ ਡਾਕਟਰ, ਕਿਹੜਾ BMS ਡਾਕਟਰ ਦੀ ਵੀ ਲੋੜ ਆ।
चार पांच भैणा जिहड़ियां कंप्यूटर दे कोर्स करन वाली कीतियां हुण जिन्हां दे ओह चाहीदे हां मैं चकना नहीं पुत्त मेरे टांके लगे नहीं तां मैं चक लैणा तैनूं मैं चकना नहींगा इधर लैफ्ट लगी जांदी है छोटी लैफ्ट आ जिहड़ी ओह लगणी है इत्थे इह महाराज मेहर करे दसां कि दिनां च चलदी हो जूगी लैफ्ट फिर उपरों थले पेशेंट लैके जाने लैके आने भी सौखे हो जाणगे सानूं ये सुपनिया के घर के बच्चे जेडे मैंबर दाखिल ने यह बाई दी मूँह मच गया सारा ही जसपाल सिंह हुण ठीक आ ट्रीटमेंट चलता अग लग गई सारे मूँह नूं ते इहनू दीनानाथ चौहान नूं सारे जानदे हो वीडियो भी देखी तुसीं इहदी इहदी एक बांह भी है नहीं बाई दी एक लत्त भी वड्डी हुई आ ते आ फड़ा दे पुत दाल वाला आ फड़ा दे आ फड़े गिलास इहतो काका ਦੁੱਲ ਨਾ ਜਾਵੇ ਛੱਡ ਦੇ ਬਾਅਦ ਪੀ ਲਈ ਤੇ ਇਹ ਦੀਨਾਨਾਥ ਤੋਂ ਕੀੜੇ ਪਏ ਵਾਲੇ ਵੀਰੇ ਨੂੰ ਅਸੀਂ ਉੱਥੋਂ ਲੈ ਕੇ ਆਏ ਹਾਂ ਤੇ ਮਹਾਰਾਜ ਮਿਹਰ ਕਰੇ ਕਿ ਬਾਈ ਠੀਕ ਹੋ ਜਾਵੇ ਚਿੱਟੇ ਦੇ ਟੀਕੇ ਲਾਉਂਦਾ ਸੀ ਭੀਖ ਮੰਗ ਕੇ ਤੇ ਬਾਪੂ ਗੁਰਮੀਤ ਸਿੰਘ ਕਿਵੇਂ ਆ ਉਹ ਦੁਬਾਰਾ ਜ਼ਿੰਦਗੀ ਦੇਤੀ ਬਾਬੇ ਨੇ ਦੁਬਾਰਾ ਕੋਟੀ ਸਿਖਾ ਵਾਲਾ ਬਾਪੂ ਹੱਥਾਂ ਦੇ ਇਹਦੇ ਪੱਟੀਆਂ ਤਾਂ ਬੰਨੀਆਂ ਹੁੰਦੀਆਂ ਜੀ ਇਹਦੇ 'ਚ ਕਾਟਨ ਰੱਖ ਕੇ ਹੱਥਾਂ ਦੇ ਵਿੱਚ ਬੋਲ ਵਾਂਗੂ ਅਤੇ ਉੱਪਰ ਦੀ ਪੱਟੀ ਬੰਨ ਦਿੰਦੇ ਹਾਂ ਨਹੀਂ ਹਸਪਤਾਲਾਂ 'ਚ ਤਾਂ ਕੀ ਕਰਦੇ ਉਹ ਬਾਹਾਂ ਹੀ ਬੰਨ ਦਿੰਦੇ ਆ ਵੀ ਇਹ ਬਾਪੂ ਵਾਰ ਵਾਰ ਨਾੜੀ ਖਿੱਚ ਲੈਂਦਾ ਨੱਕ 'ਚੋਂ ਇਸ ਕਰਕੇ ਸਾਡੀ ਕੋਸ਼ਿਸ਼ ਆ ਵੀ ਬਾਪੂ ਨਾੜੀ ਨਾ ਖਿੱਚੇ ਅਤੇ ਇਹ ਬੋਕਸਿੰਗ ਜਿਵੇਂ ਗਲਵਜ਼ ਹੁੰਦੇ ਆ ਉੱਦਾਂ ਇਹਨੂੰ ਹੱਥਾਂ ਨੂੰ ਉਂਗਲਾਂ ਨੂੰ ਲਪੇਟ ਦੇਈਦਾ ਵਿੱਚ ਚੱਲ ਦੋ ਤਿੰਨ ਦਿਨਾਂ 'ਚ ਬਾਪੂ ਦੀ ਨਾਲੀ ਵੀ ਲੈ ਜਾਊਗੀ ਮਹਾਰਾਜ ਕਿਰਪਾ ਕਰਨ ਦੋ ਵਾਰੀ ਜ਼ਿੰਦਗੀ ਦਿੱਤੀ ਹੈ ਬਾਬੇ ਨੇ ਬਾਪੂ ਨੂੰ ਅੱਜ ਤੋਂ ਡੇਢ ਮਹੀਨਾ ਕੁ ਪਹਿਲਾਂ ਬਾਪੂ ਜਮ੍ਹਾਂ ਹੀ ਹੱਥਾਂ ਪੈਰਾਂ 'ਚ ਆ ਗਿਆ ਸੀ ਉਮੀਦ ਨਹੀਂ ਸੀ ਬਚੂਗਾ ਵੈਂਟੀਲੇਟਰ 'ਤੇ ਚਲੇ ਗਏ ਡਾਕਟਰ ਨੇ ਵੀ ਇਹ ਕਹਿ ਤਾ ਸੀਗਾ ਵੀ ਚਾਂਸ ਹੈ ਨਹੀਂ ਕਿਉਂਕਿ ਅੰਦਰੋਂ ਵੀਕਨੈਸ ਬਹੁਤ ਜ਼ਿਆਦਾ ਹਾਰਟ ਬਹੁਤ ਘੱਟ ਕੰਮ ਕਰ ਰਿਹਾ ਅਤੇ ਉਦੋਂ ਵੀ ਬਾਪੂ ਠੀਕ ਹੋ ਕੇ ਘਰ ਆ ਗਿਆ ਸੀ ਅਤੇ ਹੁਣ ਅੱਜ ਤੋਂ 10-11 ਦਿਨ ਪਹਿਲਾਂ ਫਿਰ ਬਾਪੂ ਨੂੰ ਲੈ ਕੇ ਗਏ ਫਟਾਫਟ ਗੱਡੀ 'ਚ ਪਾ ਕੇ ਸਾਡੇ ਇੱਕ ਦੋ ਟੀਮ ਮੈਂਬਰ ਆ ਕੇ ਮੈਨੂੰ ਕਹਿੰਦੇ ਵੀ ਬਾਪੂ ਚੜ੍ਹਾਈ ਕਰ ਗਿਆ ਮੈਂ ਕਿਹਾ ਨਹੀਂ ਭਰਾਵੋ ਠੀਕ ਆ ਹਜੇ ਚੰਗਾ ਭਲਾ ਵਾ ਬਾਪੂ ਅਤੇ ਉਹੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੁਣ ਬਾਪੂ ਗੁਰਮੀਤ ਸਿੰਘ ਨੂੰ ਕੱਲ੍ਹ ਛੁੱਟੀ ਮਿਲ ਗਈ ਹਸਪਤਾਲ ਤੋਂ ਬਾਪੂ ਠੀਕ ਹੋ ਕੇ ਘਰ ਆ ਗਿਆ ਸਾਡੇ ਅਰਦਾਸ ਕਰਿਓ ਵੀ ਬਾਪੂ ਤੰਦਰੁਸਤ ਹੋ ਕੇ ਤੁਰਦਾ ਫਿਰਦਾ ਹੋ ਜਾਵੇ ਕੋਟੀ ਸਿਖਾ ਤੋਂ ਬਾਪੂ ਇਕੱਲਾ ਹੀ ਸਾਈਕਲ 'ਤੇ ਆ ਗਿਆ ਜੀ ਸਾਡੇ ਇੱਦਾਂ ਹੀ ਬਾਪੂ ਮਲਕੀਤ ਸਿੰਘ ਜੀ ਜਿਨ੍ਹਾਂ ਨੂੰ ਕੀੜੇ ਪਏ ਹੋਏ ਸੀ ਬਾਪੂ ਜੀ ਸਤਿ ਸ਼੍ਰੀ ਅਕਾਲ ਉਹ ਕਿਵੇਂ ਆ ਭਾਈ ਮਲਕੀਤ ਸਿਆ ਠੀਕ ਆ ਨਾਮ ਮਲਕੀਤ ਹੀ ਆ ਨਾ ਬਾਪੂ ਬਾਪੂ ਜੀ ਨੂੰ ਸਹਿਣੇ ਤੋਂ ਲੈ ਕੇ ਆਈ ਕਿੱਥੋਂ ਸਹਿਣੇ ਅੱਡੇ ਤੋਂ ਭਦੌੜ ਤੋਂ ਭਦੌੜ ਅੱਡੇ 'ਤੇ ਬਾਪੂ ਪਿਆਸ ਹੀ ਪੈਰ 'ਚ ਕੀੜੇ ਪਏ ਹੋਏ ਸੀ ਬਾਪੂ ਇੱਦਾਂ ਹੀ ਕਿਵੇਂ ਬਾਈ ਸਤਿ ਸ਼੍ਰੀ ਅਕਾਲ ਠੀਕ ਆ ਬਾਈ ਕਿੱਥੋਂ ਗੁਰੂ ਸਾਹਿਬ ਤੋਂ ਓ ਬਾਈ ਕੌਂਕਿਆਂ ਤੋਂ ਗੁਰੂ ਸਰ ਕੌਂਕਿਆਂ ਤੋਂ ਓ ਕਿਵੇਂ ਕੌਂਕਿਆਂ ਵਾਲਿਆ ਇਹ ਵੀ ਬਾਈ ਠੀਕ ਹੈ ਇਹਦੇ ਵੀ ਪੈਰ ਦੇ ਵਿੱਚ ਜ਼ਖਮ ਆ ਬਹੁਤ ਅੰਦਰ ਹੱਡੀ ਦੇ ਵਿੱਚ ਸਰਾਖ ਆ ਉਹਦਾ ਵੀ ਇਲਾਜ ਚੱਲਦਾ ਇਹ ਨੰਦਨੀ ਬੱਚੀ ਨੂੰ ਤਾਂ ਤੁਸੀਂ ਦੇਖਦੇ ਹੀ ਹੋ ਜਨਮ ਤੋਂ ਹੀ ਇਹ ਬੱਚੀ ਬੋਲੀ ਨਹੀਂ ਨਾ ਇਹਨੇ ਮੰਮੀ ਨਾ ਪਾਪਾ ਕਿਹਾ ਕੁਛ ਨਹੀਂ ਕਿਹਾ ਅੱਜ ਤੱਕ ਐਂ ਬਸ ਝਾਕੀ ਜਾਂਦੀ ਹੈ ਦੇਖਣ ਨੂੰ ਐਂ ਲੱਗਦਾ ਵੀ ਜਿਵੇਂ ਹੁਣੇ ਕਹੂਗੀ ਪਾਪਾ ਮੰਮੀ ਪਰ ਜਿਉਂ ਜਨਮ ਹੋਇਆ ਕੋਈ ਰਿਐਕਸ਼ਨ ਨਹੀਂ ਕੋਈ ਐਕਸ਼ਨ ਨਹੀਂ ਹੱਥ ਨਾ ਪੈਰ ਕੋਈ ਕੰਮ ਨਹੀਂ ਕਰਦੇ ਸਰੀਰ ਦੇ ਵਿੱਚ ਪੂਰੀ ਬਣਤਰ ਸਹੀ ਹੈ ਪਰ ਦਿਮਾਗ ਅੰਦਰੋਂ ਡਿਵੈਲਪ ਹੀ ਨਹੀਂ ਹੋਇਆ ਪਾਣੀ ਹੋਈ ਆ ਦਿਮਾਗ ਦੇ ਵਿੱਚ ਇਹ ਸਾਡੀ ਨੰਦਨੀ ਆ ਨੰਦਨੀ ਵਾਸਤੇ ਅਰਦਾਸ ਕਰਿਓ ਵੀ ਨੰਦਨੀ ਕਿਸੇ ਤਰੀਕੇ ਕੋਈ ਚਮਤਕਾਰ ਹੋਵੇ ਠੀਕ ਹੋ ਜਾਵੇ ਸਾਡੀ ਨੰਦਨੀ ਬਸ ਇਹ ਸਾਡੀ ਬੇਨਤੀ ਅਰਦਾਸ ਕਰਿਓ ਇਹ ਨੰਦਨੀ ਦੇ ਪਾਪਾ ਵਾ ਸੱਚੇ ਪਾਤਸ਼ਾਹ ਕਿਰਪਾ ਕਰਨ ਮਿਹਰ ਕਰਨ ਇਹ ਆਪਣੀ ਬੇਟੀ ਨੂੰ ਇੱਥੋਂ ਠੀਕ ਕਰਕੇ ਲੈ ਕੇ ਜਾਵੇ ਭਾਈ ਅਤੇ ਇਹ ਸਾਡੀ ਸਿਮਰਨ ਭੈਣ ਆ ਸਿਮਰਨ ਸਾਨੂੰ ਅੱਜ ਤੋਂ 4-5 ਦਿਨ ਪਹਿਲਾਂ ਰਾਤ ਨੂੰ ਸੜਕ 'ਤੇ ਮਿਲੀ ਟੱਟਾਂ ਕੋਲੇ ਸੋਨਾ ਗ੍ਰੈਂਡ ਦੇ ਸਾਹਮਣੇ ਅਤੇ ਇਹਦਾ ਪਰਿਵਾਰ ਵੀ ਸਾਨੂੰ ਪਤਾ ਲੱਗ ਗਿਆ ਸੀਗਾ ਪਰ ਹਜੇ ਤੱਕ ਕੋਈ ਆਇਆ ਨਹੀਂ ਮੈਂ ਬੇਨਤੀ ਆ ਭਰਾਵੋ ਮਿਲ ਕੇ ਜਾਓ ਤੁਹਾਡੀ ਧੀ ਆ ਤੁਹਾਡੀ ਭੈਣ ਆ ਕਿਸੇ ਦੀ ਇਹ ਵਾਈਫ ਆ ਕਿਸੇ ਦੀ ਇਹ ਮਾਂ ਆ
ਇੰਦਾ ਲਵਾਰਸਾਂ ਵਾਂਗ ਛੱਡ ਦੇਣਾ ਕੋਈ ਬਾਹਲੀ ਸਿਆਣੀ ਗੱਲ ਨਹੀਂ ਹੈ। ਅਰਦਾਸ ਕਰਿਓ ਭੈਣ ਵੀ ਸਾਡੀ ਠੀਕ ਹੋਵੇ। ਬਾਪੂ ਸਤਿ ਸ੍ਰੀ ਅਕਾਲ। ਉਹ ਕਿਵੇਂ ਆ ਬਾਪੂ? ਚਰਨ ਸਿੰਘ ਜੀ ਠੀਕ ਆ? ਬਾਪੂ ਜੀ ਨੂੰ ਛੁੱਟੀ ਮਿਲ ਗਈ ਹੈ ਜੀ ਹਸਪਤਾਲ ਤੋਂ। ਬਾਪੂ ਨੂੰ ਅਸੀਂ ਪੋਨੇ ਦੇ ਕੋਠਿਆਂ ਤੋਂ ਘਰ 'ਚ ਪਏ ਨੂੰ ਲੈ ਕੇ ਆਏ ਸੀ। ਨਾਨਕਸ਼ਹਿਰ ਗੁਰਦੁਆਰਾ ਸਾਹਿਬ 'ਚ ਬਾਪੂ ਰੌਲ ਦੀ ਸੇਵਾ ਕਰਦੇ ਆ। ਬਾਪੂ ਜੀ ਦਾ ਪੈਰ ਕੱਟਣਾ ਪਿਆ, ਇਹਨਾਂ ਦੇ ਪਰਿਵਾਰ ਨੇ ਆਪਣਾ ਕੰਸੈਂਟ ਦੇ ਕੇ ਪੈਰ ਦਾ ਐਂਪੂਟੇਸ਼ਨ ਕਰਾਈ ਆ। ਲੱਤ ਲਟਕਦੀ ਸੀ, ਹੱਡੀਆਂ ਜਮ੍ਹਾਂ ਹੀ ਵਿੱਚੋਂ ਬਾਹਰ ਨਿਕਲੀਆਂ ਹੋਈਆਂ ਸੀ, ਨਾੜਾਂ ਜਮ੍ਹਾਂ ਹੀ ਵੱਢੀਆਂ ਗਈਆਂ ਸੀ, ਅਤੇ ਪੈਰ ਕੱਟਣਾ ਪਿਆ। ਪਰ ਬਾਪੂ ਦੀ ਜਾਨ ਬਚ ਗਈ, ਇਹਦਾ ਇਨਫੈਕਸ਼ਨ ਬਹੁਤ ਵੱਧ ਗਈ ਸੀ। ਇੱਧਰ ਬਾਪੂ ਪ੍ਰੀਤਮ ਸਿੰਘ ਜੀ, ਪਹਿਲਾਂ ਉੱਧਰ ਇੱਕ ਲਾਭ ਕੌਰ ਮਾਤਾ ਅਤੇ ਗੁਰਚਰਨ ਬਾਪੂ ਦੀ ਇੱਕ ਤਸਵੀਰ ਆ, ਇਹ ਸ਼ਮਸ਼ਾਨ ਘਾਟ 'ਚ ਪਏ ਸੀ। ਬਾਲਦ ਪਿੰਡ ਸੰਗਰੂਰ ਜ਼ਿਲ੍ਹਾ ਸ਼ਮਸ਼ਾਨ ਘਾਟ 'ਚ ਪਏ ਸੀ ਦੋਨੇ ਤੀਵੀ ਮਾਲਕ, ਨਾਲ ਇਹਨਾਂ ਦੀ ਇੱਕ ਮੰਦ ਬੁੱਧੀ ਬੇਟੀ ਸੀਗੀ। ਬਾਪੂ ਅੱਖਾਂ ਤੋਂ ਅੰਨਾ ਵਾ, ਬੇਟੀ ਦਿਮਾਗੀ ਅਪਸੈਟ ਸੀ, ਇਹ ਮਾਤਾ ਵੀ ਥੋੜ੍ਹੀ ਠੀਕ ਨਹੀਂ ਹੈਗੀ। ਪਰ ਅੱਜ ਤੁਸੀਂ ਦੇਖੋ ਇਹਨਾਂ ਦਾ ਆਪਸੀ ਪਿਆਰ ਵੀ ਕਿੱਦਾਂ ਇੱਕ ਦੂਜੇ ਦਾ ਸਾਥ ਦਿੰਦੇ ਆ। ਪਿੰਡ ਵਾਲੇ ਲੋਕ ਕਹਿੰਦੇ ਸੀਗੇ ਵੀ ਇਹ ਉਹ ਬਾਈ ਦੇ ਸਿਰ ਤੋਂ ਲਾਹ ਦੇ ਜਾਂਦਾ। ਪਿੰਡ ਵਾਲੇ ਲੋਕ ਕਹਿੰਦੇ ਸੀਗੇ ਵੀ ਇਹ ਉਹੀ ਰਹੀ ਜਾਂਦੀ ਇਹਦੇ ਨਾਲ ਇਹ, ਪਰ ਉਹ ਕਹਿੰਦੀ ਮੈਂ ਇਹਨੂੰ ਇਹਦੇ ਸਿਰ ਮੈਂ ਬੈਠ ਗਈ ਸੀ ਆ ਕੇ, ਮੈਨੂੰ ਐਂ ਸੀ ਵੀ ਮੇਰਾ ਕੋਈ ਸਾਈਨ ਤਾਂ ਹੋਜੂ ਸਿਰ ਦਾ, ਮੇਰੇ ਸਿਰ 'ਤੇ ਕਿਸੇ ਦਾ ਹੱਥ ਤਾਂ ਹੋਜੂ, ਤਾਂ ਕਹਿੰਦੀ ਮੈਨੂੰ ਕਰ ਲਿਆ ਸੀਗਾ। ਅਤੇ ਬਾਪੂ ਪ੍ਰੀਤਮ ਸਿੰਘ ਜੀ ਦਾ ਵੀ ਆਪਰੇਸ਼ਨ ਆ ਜਿਹੜਾ, ਪਲੇਟਾਂ ਵਾ ਉਹ ਪੈਣੀਆਂ ਵਾ। ਅਰਦਾਸ ਕਰਿਓ ਬਾਪੂ ਤਕੜਾ ਹੋ ਕੇ ਤੰਦਰੁਸਤ ਹੋ ਜਾਵੇ। ਇੱਧਰ ਬਾਪੂ ਸਤਿ ਸ਼੍ਰੀ ਅਕਾਲ, ਕਿਵੇਂ ਹਰਦਿਆਲ ਸਿਆ? ਹਰਦਿਆਲ ਸਿੰਘ ਬਾਪੂ ਗੁੱਪਾਰਾਮਾ ਤੋਂ ਆਇਆ, ਕਿਸਾਨੀ ਸੰਘਰਸ਼ 'ਚ ਬਾਪੂ ਨੇ ਬੜੀ ਸੇਵਾ ਕੀਤੀ, ਹੁਣ ਪੈਰ ਗਲਿਆ ਸ਼ੂਗਰ ਕਰਕੇ ਸਾਡੇ ਕੋਲ ਆਇਆ ਬਾਪੂ। ਬੇਬੇ ਤੱਕਣੀ ਹਾਂ ਦੇ ਦੇਣੀ, ਛੁੱਟੀ ਦੇ ਦਿਓ, ਉੱਥੇ ਕਮਰਾ ਪਾ ਕੇ ਬਾਲਦ ਪਿੰਡ ਫੇਰ ਭੇਜਣਾ। ਉਹ ਤੁਹਾਨੂੰ ਉਹ ਸਮਾਨ ਨਵਾਂ ਸਾਰਾ ਕੁਝ ਨਵਾਂ ਲੈ ਕੇ ਦੇਣਾ ਵਾ, ਗੈਸ ਚੁੱਲ੍ਹਾ ਸਿਲੰਡਰ ਬਿਸਤਰੇ ਮੰਜੇ ਬੈੱਡ ਇੱਕ ਅਲਮਾਰੀ ਪੇਟੀ ਸਾਰਾ ਕੁਛ ਨਵਾਂ, ਮਹਾਰਾਜ ਮਿਹਰ ਕਰੇ। ਬਸ ਕਰ ਹੀ ਦੇਣੀ ਆ ਬਾਬੇ, ਕਰ ਹੀ ਦੇਣੀ ਆ। ਅੱਜ ਇਸ ਬਜ਼ੁਰਗ ਜੋੜੇ ਨੂੰ ਦੇਖ ਕੇ ਨਾ ਆਪਣੇ ਆਪ ਨੂੰ ਚੰਗਾ ਲੱਗਦਾ ਵੀ ਸਾਨੂੰ ਮਹਾਰਾਜ ਨੇ ਡਿਊਟੀ ਜਿਹੜੀ ਬਖਸ਼ੀ ਆ, ਭਾਗਾਂ ਵਾਲੇ ਆ ਵੀ ਜਿਹੜੇ ਇੱਦਾਂ ਦੇ ਲੋਕਾਂ ਨੂੰ ਸਮਾਜ ਚਾਹੇ ਜਿੱਦਾਂ ਮਰਜ਼ੀ ਕਹੇ, ਸਮਾਜ ਜਿਹੜੇ ਨਾਂ ਨਾਲ ਮਰਜ਼ੀ ਪੁਕਾਰੇ, ਹੋ ਸਕਦਾ ਬੇਬੇ ਨੇ ਕੋਈ ਮਾੜੇ ਲਫ਼ਜ਼ ਬੋਲੇ ਹੋਣ ਕਿਸੇ ਨੂੰ, ਸੁਭਾਅ ਮਾੜਾ ਹੋਵੇ ਜਾਂ ਬਾਪੂ ਨੇ, ਪਰ ਬੁੱਢੇ ਬਾਰੇ ਇੱਕ ਦੂਜੇ ਦਾ ਸਾਥ ਦੇ ਰਹੇ। ਇੱਧਰ ਸਾਡੇ ਬਾਬਾ ਜੀ ਕੀ ਹਾਲ ਨੇ? ਐਸ ਪੀ ਬਾਬਾ ਜੀ, ਮੇਰੇ ਲਈ ਤਾਂ ਤੁਸੀਂ ਉਹ ਹੋਵਾਂਗੇ ਵੀ ਵਾਹਿਗੁਰੂ ਇੱਕ ਅਦਭੁਤ ਇੱਕ ਜੋਹਰੀ ਦਾ ਤਰਾਸ਼ਿਆ ਹੋਇਆ ਜਿਹੜਾ ਹੀਰਾ ਹੁੰਦਾ ਉਹ ਤੂੰ ਆ ਬਾਬੀ। ਹਾਂਜੀ ਤਾਂ ਤੁਹਾਡੇ ਚਰਨਾਂ ਦੀ ਉਹ ਨਹੀਂ ਰਹਿੰਦੇ ਰੱਖਣਾ ਵਾ, ਚੱਲ ਰੱਖ ਲੱਗ ਪਏ ਇਹਦਾ ਨਿਸ਼ਾਨੀ। ਕਿਵੇਂ ਬਾਬੇ, ਠੀਕ ਆ ਬਾਈ? ਬਹੁਤ ਵਧੀਆ ਜੀ। ਕਰਨ ਹੁਣੀ ਲੈ ਕੇ ਆਏ ਸੀ ਬਾਬੇ ਨੂੰ, ਸਾਨੂੰ ਜਦੋਂ ਕਿਸੇ ਨੇ ਵੀਡੀਓ ਭੇਜੀ ਬਣਾ ਕੇ ਦੱਸਿਆ ਵੀ ਇੱਕ ਬੰਦਾ ਮੈਂਟਲੀ ਸਿੱਕ ਹੋ ਗਿਆ, ਕਰੰਟ ਵਾਲੀਆਂ ਤਾਰਾਂ ਨੂੰ ਹੱਥ ਲਾਉਂਦਾ, ਨਾਲੀ ਚੋਂ ਗੰਦਾ ਪਾਣੀ ਕੱਢ ਕੱਢ ਪੀ ਜਾਂਦਾ, ਤਾਂ ਕਰਨ ਉਹਨਾਂ ਦੀ ਅਸੀਂ ਡਿਊਟੀ ਲਾਈ ਵੀ ਉੱਥੇ ਜਾ ਕੇ ਦੇਖੋ ਲੈ ਕੇ ਆਓ, ਤੇ ਕਰਨ ਹੁਣੀ ਤੁਰੰਤ ਉੱਥੇ ਪਹੁੰਚੇ, ਉੱਥੋਂ ਜਾ ਕੇ ਇਹਨੂੰ ਬਾਈ ਨੂੰ ਲੈ ਕੇ ਆਏ, ਤੇ ਅੱਜ ਉਹੀ ਬਾਈ ਪਛਾਣਿਆ ਇਹਨੂੰ ਬਾਈ ਨੂੰ ਪਛਾਣ ਲਿਆ ਨਾ, ਇਹ ਬੰਦਾ ਭਰਾ ਵਾ ਆਪਣਾ ਛੋਟਾ ਹੈ। ਹਾਂ ਬਾਬਾ ਵੀ ਮੇਰਾ ਭਰਾ ਤੇ ਮੇਰੀ ਸੇਵਾ ਉਹਦੇ ਪਰਮਾਨੈਂਟ ਕਰ ਦੋ, ਮੇਰਾ ਹੁਣ ਕੋਈ ਨਹੀਂ। ਓਏ ਤੇਰੀ ਪਰਮਾਨੈਂਟ ਸੇਵਾ ਬਾਬੇ ਨੇ ਕਹਿੰਦੇ, ਤੂੰ ਤਾਂ ਸੇਵਾ ਇਹਨਾਂ ਦੀ ਕਰਿਆ ਕਰਨੀ ਆ, ਤੂੰ ਤਾਂ ਪੜਿਆ ਲਿਖਿਆ ਬੰਦਾ ਯਾਰ ਬਾਬੇ, ਤੂੰ ਤਾਂ ਲਿਖਾ ਪੜ੍ਹੀ ਦਾ ਕੰਮ ਕਰਿਆ ਕਰਨਾ, ਜਹਾਜ਼ ਉਤਾਰਿਆ ਕਰਨਾ ਬਸ, ਵੀ ਚੱਲਿਆ ਅਮਰੀਕਾ ਪਾਣੀ ਦੀ ਦੀ ਵੀ ਔਰ ਉੱਪਰ ਦੀ ਵੀ ਗੱਲ ਬਣ ਗਈ, ਆ ਬਣ ਗਈ ਗੱਲ ਬਾਬੇ, ਉਹ ਜਹਾਜ਼ ਲੈਣਾ ਆਪਾਂ। ਬਾਈ ਕਹਿੰਦਾ ਜਹਾਜ਼ ਇੱਥੇ ਉਤਰਿਆ ਕਰਨਗੇ ਜਹਾਜ਼, ਹਾਂ ਮੈਂ ਨਹਾਉਣਾ ਲਿਆਓ ਅੰਦਰ ਜਿਹੜੇ ਦੋ ਮਰੀਜ਼, ਇੱਕ ਉਹ ਜੋਵਨਪ੍ਰੀਤ ਨੂੰ ਲੈ ਕੇ ਆਓ ਪਹਿਲਾਂ ਉਹਨੂੰ ਨਹਾਉਣਾ, ਇੱਕ ਜਿਹੜਾ ਹੁਣ ਲੱਭਿਆ ਮੁੰਡਾ ਗਾਰੇ 'ਚ ਉਹ, ਅਤੇ ਇੱਕ ਦੋ ਹੋਰ ਆ ਲਿਆਓ ਉਹਨਾਂ ਨੂੰ। ਇਹਨੂੰ ਵੀ ਬਾਈ ਨੂੰ ਕੀ ਹਾਲ ਨੇ ਬਾਈ, ਠੀਕ ਆ? ਨਾਲ ਦੇ ਕਿੱਥੇ ਤੇਰੇ? ਹਾਂ ਕਿਵੇਂ ਪੁੱਤ? ਬੰਨ ਕੇ ਲਿਆਂਦਾ ਸੀ ਬਾਈ ਨੂੰ? ਕਿੰਨੇ ਕੁ ਟਾਈਮ ਤੋਂ ਬੰਨਿਆ ਹੋਇਆ ਸੀ?
मोहन कुमार ठीक है तू ओ की हाल ने वीरिया वीरे दे सिर च कीड़े पए हुए सीगे जी वीरे ना की है तेरा देव पूरा ना देव सिंह की देव ਇਹ ਕੀੜੇ ਨਾ ਕਹਿੰਦਾ ਹੁੰਦਾ ਵੀ ਮਤਲਬ ਕਿ ਮੈਂ ਤਾਂ ਕਰਦਾ ਪੱਥਰ ਦਾ ਵੀ ਕੰਮ ਆਪਦਾ ਆਪ ਖੁਦ ਮਿਸਤਰੀ ਆ ਮਿਸਤਰੀ ਆ ਪੱਥਰ ਦਾ ਕਾਰੀਗਰ ਆ ਹੈ ਹਾਂਜੀ ਤੇ ਉਹ ਚੱਕੀ ਆ ਤੇ ਅੱਟ ਸੱਟ ਕਿਵੇਂ ਲੱਗੀ ਮੱਥੇ ਤੇ ਉਹੀ ਮੈਂ ਹੈਰਾਨ ਹੋਈ ਆ ਨਾ ਬਈ ਇੱਕ ਦਿਨ ਦੇ ਵਿੱਚ ਹੀ ਮਤਲਬ ਕਿ ਜਦੋਂ ਮੈਂ ਉਹਦੇ ਸਾਥ ਨੂੰ ਕਿਹਾ ਬਈ ਮੈਂ ਤਾਂ ਬਈ ਜ਼ਿਆਦਾ ਜਾਣਾ ਕੰਮ ਤੇ ਉਹਨਾਂ ਨੂੰ ਉਹ ਕੰਪਨੀ ਵੱਲੋਂ ਕੰਮ ਮਿਲਿਆ ਹੀ ਆ ਜਿਹੜੇ ਸੜਕਾਂ ਨਹੀਂ ਬਣਾਉਂਦੇ ਆ ਜਿਹੜੇ ਗਏ ਤੇ ਪੈਸਾ ਪਾ ਮੈਡੀਕਲ ਵਾਲੇ ਸੀ ਅੱਛਾ ਫਰੀਦਕੋਟ ਮੈਡੀਕਲ ਦੇ ਹਾਂ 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 ਉਹਦੇ ਸਾਹਮਣੇ ਫਰੀਦਕੋਟ ਮੈਡੀਕਲ ਕਾਲਜ ਦੇ ਵਿੱਚ ਜੀ ਬਾਈ ਐਮਰਜੈਂਸੀ ਦੇ ਬਾਹਰ ਘੁੰਮ ਰਿਹਾ ਸੀ ਦੇ ਕੀੜੇ ਪਏ ਧੱਕੇ ਮਾਰ ਕੇ ਬਾਹਰ ਕੱਢਿਆ ਜਾ ਰਿਹਾ ਇਲਾਜ ਕਰਨ ਦੇ ਲਈ ਸਾਥੀ ਗੱਲ ਪੈਣੀ ਠੀਕ ਹੈ ਤੂੰ ਕੀ ਹੋ ਗਿਆ ਦਰਦ ਹੁੰਦਾ ਜ਼ਿਆਦਾ ਇਹ ਆਪਰੇਸ਼ਨ ਜੇ ਕਰਾਈ ਤੇ ਹੋ ਜਾਣਾ ਇਹ ਸਾਡੀ ਟੀਮ ਦੇ ਮੈਂਬਰ ਆ ਰੋਮੀ ਉਹਦੇ ਮਦਰ ਨੇ ਇਹਨਾਂ ਦੇ ਜੂਟਰਸ ਦੇ ਵਿੱਚ ਪ੍ਰੋਬਲਮ ਆ ਆਪਰੇਟ ਹੋਣ ਵਾਲਾ ਜੂਟਰਸ ਰਿਮੂਵ ਹੋਣਾ ਵਾ ਤੇ ਇਹ ਮੰਗਨ ਮੰਗਨ ਦੀ ਭੈਣ ਵਿਚਾਰੀ ਐ ਹੱਥ ਜੋੜੀ ਖੜੀ ਐ ਘਰ ਵਾਲੀ ਬਾਪ ਮੰਗਨ ਦਾ ਥੱਲੇ ਵਾਲਾ ਸਰੀਰ ਤਾਂ ਡੈਡ ਹੋਇਆ ਹੀ ਆ ਅੱਜ 15 ਅਗਸਤ ਤੇ ਵੀ ਬੇਨਤੀ ਕਰਦੇ ਆ ਪੰਜਾਬ ਪੁਲਿਸ ਨੂੰ ਵੀ ਇਹਨੂੰ ਹੱਕ ਦਿਵਾਉਣ ਲਈ ਮਦਦ ਹੀ ਕਰ ਦਿਓ ਇੱਕ ਪਰਚਾ ਹੀ ਦਰਜ ਕਰਨਾ ਅਸੀਂ ਕੀ ਮੰਗਦੇ ਹਾਂ ਤੁਹਾਤੋਂ ਅਸੀਂ ਇੱਕ ਪਰਚਾ ਦਰਜ ਕਰਨ ਨੂੰ ਹੀ ਕਹਿੰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਹ ਮੰਗਨ ਪਿਆ ਮੰਗਨ ਦੇ ਪਾਪਾ ਹੱਥ ਜੋੜੀ ਖੜੇ ਆ ਉਹਦੀ ਭੈਣ ਖੜੀ ਆ ਉਹਦੀ ਵਾਈਫ ਖੜੀ ਉਹਦੇ ਨਿੱਕੇ ਨਿੱਕੇ ਬੱਚੇ ਵੀ ਇੱਥੇ ਭੱਜੇ ਫਿਰਦੇ ਵਿਚਾਰੇ ਆ ਗਿਆ ਤਾਂ ਬੇਟਾ ਵਿਚਾਰਾ ਕਿਹੜੀ ਬੇਟੀ ਨੇ ਕਿਉਂ ਅੱਜ 15 ਅਗਸਤ ਵਾਲੇ ਦਿਨ ਐਸ ਐਚ ਓ ਸਾਹਿਬ ਡੀ ਐਸ ਪੀ ਸਾਹਿਬ ਮੁੱਖ ਮੰਤਰੀ ਸਾਹਿਬ ਕਮਿਸ਼ਨਰ ਸਾਹਿਬ ਇਹ ਬੱਚਾ ਇਨਸਾਫ ਮੰਗਦਾ ਇਨਸਾਫ ਮੰਗਦਾ ਇਹਨੂੰ ਸਾਰੀ ਜ਼ਿੰਦਗੀ ਲਈ ਪਾਹਜ ਕਰਤਾ ਇੱਕ ਸਰਦਾਰ ਨੇ ਸੁੱਖਾ ਸਿੰਘ ਉਹਦਾ ਨਾਂ ਉਹਨੇ ਇਹ ਤੋਂ ਕੰਮ ਕਰਾਇਆ ਗੁਲਾਮ ਬਣਾ ਕੇ ਰੱਖਿਆ 8 ਸਾਲ ਪਹਿਲਾਂ ਘਰੋਂ ਗੁੰਮ ਗਿਆ ਸੀ ਇਹ ਬਿਹਾਰ ਤੋਂ ਆ ਕੇ ਪੰਜਾਬ ਲੁਧਿਆਣ ਉੱਥੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਕਿਸੇ ਦੇ ਘਰੇ ਕੰਮ ਕਰਦਾ ਕੱਕੜ ਸਿਰੀਆਂ ਪਿੰਡ ਆ ਉੱਥੋਂ ਰੋਜ਼ ਉਹਨਾਂ ਦੇ ਘਰੇ ਕੰਮ ਕਰਦੇ ਤੇ ਕਰੰਟ ਲੱਗ ਗਿਆ ਬਾਹਾਂ ਵੱਢੀ ਗਈ ਲੱਤ ਰੀੜ ਦੀ ਹੱਡੀ ਟੁੱਟ ਗਈ ਡੈੱਡ ਹੋ ਗਈਆਂ ਲੱਤਾਂ ਇਲਾਜ ਕਰਾਉਣ ਦੀ ਬਜਾਏ ਉਹਨੂੰ ਇੱਥੇ ਸੜਕ 'ਤੇ ਸੁੱਟ ਗਿਆ ਉਹ ਬੰਦਾ ਗੱਡੀ ਨੰਬਰ ਵੀ ਸਾਡੇ ਕੋਲ ਆ ਉਹਦਾ ਉਹਦੀ ਵੀਡੀਓ ਜਿਹੜਾ ਸਿੱਟ ਕੇ ਗਿਆ ਫਿਰ ਐਡਰੈਸ ਸਾਡੇ ਕੋਲ ਸਾਰਾ ਉੱਥੋਂ ਦੇ ਲੋਕ ਦੱਸਦੇ ਆ ਵੀ ਇਹ ਸਾਡੇ ਗਵਾਂਢ ਕੰਮ ਕਰਦਾ ਸੀ ਵੀ ਬਹੁਤ ਕੁੱਟਦੇ ਮਾਰਦੇ ਸੀ ਇਹ ਤੋਂ ਕੰਮ ਕਰਾਉਂਦੇ ਸੀ ਪਰ ਜਦੋਂ ਇਹਦੇ ਕਰੰਟ ਲੱਗ ਗਿਆ ਉਹ ਇੱਥੇ ਸੁੱਟ ਕੇ ਚਲੇ ਗਏ ਆ ਬਿਆਨ ਹੋ ਗਏ ਐਮ ਐਲ ਆਰ ਕੱਟੀ ਗਈ ਆ ਪਰ ਪਰਚਾ ਨਹੀਂ ਦਰਜ ਹੋ ਰਿਹਾ ਗਰੀਬ ਦਾ ਪੁੱਤ 8 ਸਾਲ ਪਹਿਲਾਂ ਕਿਡਨੈਪ ਹੋਇਆ ਅੱਜ ਉਹ ਮਰਨ ਵਾਲੀ ਹਾਲਤ 'ਚ ਪਿਆ ਪਰਿਵਾਰ ਹੱਥ ਜੋੜੀ ਖੜਾ ਆਜ਼ਾਦੀ ਦੇ ਦਿਹਾੜੇ 'ਤੇ 15 ਅਗਸਤ ਵਾਲੇ ਦਿਨ ਇਨਸਾਫ ਮੰਗ ਰਿਹਾ ਸਾਡੀ ਹੱਥ ਜੋੜ ਕੇ ਬੇਨਤੀ ਆ ਇਨਸਾਫ ਦਿੱਤਾ ਜਾਵੇ ਇਹਨਾਂ ਨੂੰ ਪਰਚਾ ਤਾਂ ਦਰਜ ਕੀਤਾ ਜਾਵੇ ਪਰਚਾ ਤਾਂ ਦਰਜ ਕਰੋ ਘੱਟੋ ਘੱਟ ਉਸ ਬੰਦੇ ਨੂੰ ਸਜ਼ਾ ਮਿਲਦੀ ਦੇਖ ਕੇ ਹੋਰ ਲੋਕਾਂ ਦੇ ਡਰ ਤਾਂ ਪੈਦਾ ਹੋਵੇ ਵੀ ਇੱਦਾਂ ਸਲੇਬ ਬਣਾ ਕੇ ਰੱਖੀ ਦੇ ਗਰੀਬਾਂ ਦੇ ਪੁੱਤ ਇੱਦਾਂ ਗੁਲਾਮ ਬਣਾ ਕੇ ਰੱਖੀ ਦੇ ਗਰੀਬਾਂ ਦੇ ਪੁੱਤ ਪਲੀਜ਼ ਇਹ ਬੇਨਤੀ ਆ ਸਾਡੀ ਇਹਦੇ ਵਾਸਤੇ ਇਸ ਪਰਿਵਾਰ ਵਾਸਤੇ ਇਨਸਾਫ ਦੀ ਮੰਗ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਹ ਬੱਚੇ ਇਹਦੇ ਨਿੱਕੇ ਨਿੱਕੇ ਵਿਚਾਰੇ ਇੱਕ ਕੁੜੀ ਇੱਕ ਮੁੰਡਾ ਕੋਈ ਬਾਤ ਨਹੀਂ ਬਾਬਾ ਭਗਵਾਨ ਸੁਣੇਗਾ ਇੱਕ ਦਿਨ ਹਮ ਪ੍ਰਿਟੀ ਹਮ ਬਾਬਾ ਕੋਈ ਮੰਤਰੀ ਸੰਤਰੀ ਕੋ ਨਹੀਂ ਜਾਣਦੇ ਹਮ ਕਿਸੀ ਮੰਤਰੀ ਸੰਤਰੀ ਕੋ ਨਹੀਂ ਜਾਣਦੇ ਨਹੀਂ ਤੋ ਹਮ ਕਿਸੀ ਮੰਤਰੀ ਸੰਤਰੀ ਕੋ ਬੋਲ ਦਿੱਤੇ ਤੋ ਅਭੀ ਤੋ ਹਮ ਭਗਵਾਨ ਕੇ ਪਾਸ ਹੀ ਫਰਿਆਦ ਕਰ ਸਕਦੇ ਨਹੀਂ ਭਗਵਾਨ ਜੋ ਤੋ ਨਹੀਂ ਹਮ ਅਰੇ ਨਹੀਂ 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 ਭਗਵਾਨ ਹੈ ਬਾਬਾ ਕੋਈ ਬਾਤ ਨੀ ਬਾਬਾ ਸਦਾ ਜੀ ਭਗਵਾਨ ਕਰੇਗਾ ਕਿਰਪਾ ਤੇ ਵੀਰੇ ਦੀ ਵੀ ਰੀੜ ਦੀ ਹੱਡੀ ਟੁੱਟੀ ਹੋਈ ਆ ਬੱਚੀ ਆ ਨਿੱਕੀ ਜੀ ਬੇਟਾ ਇੱਕ ਉਹ ਬੋਲ ਨੀ ਸਕਦਾ ਸੁਣ ਨੀ ਸਕਦਾ
ਅੱਜ ਮਾਂ ਆਈ ਆ, ਪਹਿਲਾਂ ਇਹਦੀ ਵਾਈਫ ਰਹਿ ਕੇ ਗਈ ਹੈ ਇੱਥੇ ਕੋਲੇ, ਵਿਚਾਰਾ ਮੰਜੇ ਤੇ ਪਿਆ, ਪਾਤੜਾਂ ਤੋਂ ਆਇਆ ਵੀ ਪਟਿਆਲੇ ਜ਼ਿਲ੍ਹੇ ਤੋਂ ਬਾਈ, ਐਡੇ ਐਡੇ ਜ਼ਖਮ, ਨਾਭੇ ਤੋਂ ਸੋਰੀ ਨਾਭੇ ਤੋਂ। ਨਰੈਣ ਸਿੰਘ ਬਾਪੂ ਜੀ ਸਤਿ ਸ੍ਰੀ ਅਕਾਲ, ਤਕੜਾ ਬਾਪੂ, ਮਹਾਰਾਜ ਕਰਿਓ ਅਰਦਾਸ, ਕਿਰਪਾ ਕਰਿਓ ਬਾਪੂ, ਨਰੈਣ ਸਿੰਘ ਵੀ ਤਕੜਾ ਹੋ ਜਾਵੇ, ਕਮਜ਼ੋਰ ਚੱਲ ਰਿਹਾ ਸਰੀਰਕ ਤੌਰ ਤੇ ਬਾਪੂ। ਓਏ ਕਿਵੇਂ ਆ ਸਿਕੰਦਰ ਸਿਆ, ਇਹ ਪਿਛਲੇ ਕੈਂਪ ਚ ਬਾਪੂ ਨੂੰ ਸਿੰਗਲ ਨਾਲ ਬੰਨ ਕੇ ਲੈ ਕੇ ਆਇਆ ਸੀ ਇਹਦਾ ਪੁੱਤ, ਇਹਨੂੰ ਦਾਖਲ ਕਰਿਆ, ਹਜੇ ਪੂਰਾ ਠੀਕ ਨਹੀਂ ਹੋਇਆ, ਹਸਪਤਾਲ 'ਚ ਹੀ ਰੱਖਿਆ, ਬਾਰ ਬਾਰ ਭੱਜਦਾ, ਬਾਰ ਬਾਰ ਖੁੱਲਦਾ, ਐਂ ਨਿਕਲਦਾ ਬਾਹਰ ਨੂੰ, ਤੇ ਦਵਾਈਆਂ ਦੇ ਕੇ ਡਾਕਟਰਾਂ ਨੇ ਥੋੜ੍ਹਾ ਇਹਨੂੰ ਸਡੇਸ਼ਨ 'ਚ ਰੱਖਿਆ ਹੋਇਆ, ਹਜੇ ਲੱਤ 'ਤੇ ਇਨਫੈਕਸ਼ਨ ਬਹੁਤ ਵੱਡੀ ਆ, ਵਿੱਚੋਂ ਪਾਸੀ ਨਿਕਲ ਜਾਂਦੇ ਆ। ਕੋਈ ਨਾ, ਪੈ ਜਾ, ਆਰਾਮ ਕਰ ਲਾ ਸਿਕੰਦਰਾ, ਮਹਾਰਾਜ ਕਿਰਪਾ ਕਰਨ ਅਰਦਾਸ ਕਰਿਓ। ਇੱਧਰ ਸ਼ਿਵ ਸ਼ੰਕਰ ਬਾਪੂ, ਇਹ ਵੀ ਬਾਪੂ ਵਾਸਤੇ ਅਰਦਾਸ ਕਰਿਓ, ਬਾਪੂ ਕਚਹਿਰੀਆਂ ਦੇ ਬਾਹਰੋਂ ਸਾਨੂੰ ਮਿਲਿਆ, ਬਹੁਤ ਹੀ ਮਾੜੀ ਹਾਲਤ, ਸੱਚੇ ਪਾਤਸ਼ਾਹ ਕਿਰਪਾ ਕਰਨ, ਇਹਨਾਂ ਦੇ ਸਿਰ ਦਾ ਆਪਰੇਸ਼ਨ ਹੋਣਾ ਵਾ ਫਰਾਈਡੇ ਦਾ, ਸ਼ੁੱਕਰਵਾਰ ਦਾ ਅਪਰੇਟ ਆ ਇਹਦਾ, ਤੰਦਰੁਸਤ ਹੋ ਜਾਵੇ। ਇੱਧਰ ਬਾਪੂ, ਬਾਪੂ ਅਮੀਰ ਚੰਦ ਅੰਮ੍ਰਿਤਸਰ ਤੋਂ ਲੈ ਕੇ ਆਏ ਨੇ ਵੀਰ, ਬਾਂਹ ਟੁੱਟੀ ਹੋਈ ਹੈ ਬਾਪੂ ਦੀ, ਹੱਡੀ ਐਂ ਲਟਕਦੀ ਹੈ ਵਿੱਚੋਂ ਡੋਲੇ ਕੋਲੋਂ, 12-13 ਸਾਲਾਂ ਤੋਂ ਫੁੱਟਪਾਥ 'ਤੇ ਸੌਂਦਾ ਅਮੀਰ ਚੰਦ, ਤਿੰਨ ਭਰਾ ਵਾਲੇ, ਤਿੰਨ ਭੈਣਾਂ, ਭੈਣਾਂ ਵੀ ਤਿੰਨੇ ਹੀ ਮਰ ਗਈਆਂ, ਦੋ ਭਰਾ ਵੀ ਮਰ ਗਏ, ਇਕੱਲਾ ਹੀ ਰਹਿ ਗਿਆ, ਕਹਿੰਦਾ ਕੋਈ ਨਹੀਂ ਅੱਗੇ ਪਿੱਛੇ। ਇੱਧਰ ਬਾਪੂ ਜੀਤ ਸਿੰਘ ਜੀ, ਉਹਨਾਂ ਦੇ ਵਾਈਫ ਖੜੇ ਆ, ਜਦੋਂ ਮੈਂ ਆਉਂਦਾ ਇੱਧਰ ਇਹ ਮਾਂ ਐਂ ਖੜੀ ਮਿਲਦੀ ਹੈ, ਇਹ ਉਹ ਚਾਰ ਲਾਵਾਂ ਜਿਹੜੀਆਂ ਲਈਆਂ ਉਹਦਾ ਫਰਜ਼ ਨਿਭਾ ਰਹੀ ਆ, ਇਹ ਆ ਉਹ ਪਤਨੀ, ਇਹ ਆ ਉਹ ਸਤਜੁਗੀ ਧਰਮ ਪਤਨੀ, ਸਾਰਾ ਦਿਨ ਬਾਪੂ ਦੀਆਂ ਕਿਤੇ ਲੱਤਾਂ ਘੁੱਟ, ਕਿਤੇ ਸਿਰ ਘੁੱਟ, ਕਿਤੇ ਲੈਟਰਿੰਗ ਸਾਫ਼ ਕਰ, ਕਿਤੇ ਰੋਟੀ ਖਵਾ ਨਾ ਰੋਵ, ਕਿਤੇ ਪਾਣੀ ਪਿਲਾ, ਕਿਤੇ ਬਸ ਕੀ ਬੋਲੀਏ, ਧੰਨ ਆ ਸਾਡੀਆਂ ਮਾਵਾਂ, ਅੱਜ ਦੀਆਂ ਮਾਵਾਂ, ਅੱਜ ਦੀਆਂ ਭੈਣਾਂ, ਸਾਡੇ ਕੋਲ ਇਹੋ ਜਿਹੇ ਕੇਸ ਆਉਂਦੇ ਆ, ਜੇ ਤਾਂ ਪਤੀ ਡਿੱਗ ਪਿਆ ਕਿਸੇ ਵਜ੍ਹਾ ਨਾਲ, ਉੱਠ ਨਹੀਂ ਸਕਦਾ, ਛੱਡ ਕੇ ਭੱਜ ਜਾਣਾ, ਜੇ ਪਤਨੀ ਕਿਸੇ ਵਜ੍ਹਾ ਨਾਲ ਬਿਮਾਰ ਹੋ ਗਈ ਡਿੱਗ ਪਈ ਤਾਂ ਉਹਨੇ ਛੱਡ ਕੇ ਭੱਜ ਜਾਣਾ, ਇਹਨਾਂ ਮਾਵਾਂ ਦੇ ਸਦਕਾ, ਇਹਨਾਂ ਦੇ ਸਦਕਾ ਬਾਪੂ ਦਾ ਦਿਮਾਗੀ ਸੰਤੁਲਨ ਠੀਕ ਨਹੀਂ, ਕੁੱਟ ਵੀ ਖਾਂਦੀ, ਮਾਰ ਵੀ ਝੱਲਦੀ, ਪਰ ਬਾਪੂ ਜੀਤ ਸਿੰਘ ਜੀ ਦੀ ਮੱਖੀ ਨਹੀਂ ਬਹਿਣ ਦਿੰਦੀ ਸਰੀਰ ਤੇ, ਮਾਂ ਪੈਸਾ ਹੈ ਨਹੀਂ ਸੀ ਕੋਲੇ, ਇਲਾਜ ਨਹੀਂ ਸੀ ਕਰਾ ਸਕਦੇ, ਸੇਵਾ ਘਰੇ ਵੀ ਬਹੁਤ ਕਰਦੀ ਰਹੀ ਹੈ ਵਿਚਾਰੀ, ਇੱਕ ਪੁੱਤ ਤਾਂ ਦਿਹਾੜੀ ਕਰਦਾ, ਰਾਜ ਮਿਸਤਰੀ ਦਾ ਕੰਮ ਕਰਦਾ, ਉਹ ਇਲਾਜ ਨਹੀਂ ਸੀ ਕਰਵਾ ਪਾ ਰਿਹਾ, ਮਹਾਰਾਜ ਨੇ ਕਿਰਪਾ ਕੀਤੀ ਇੱਥੇ ਲੈ ਆਏ ਬਾਈ ਹੁਣੀ, ਇਲਾਜ ਤਾਂ ਬਾਪੂ ਜੀ ਨੂੰ ਇੱਥੇ ਮਿਲਣ ਲੱਗ ਗਿਆ, ਸੇਵਾ 'ਚ ਮਾਂ ਕਸਰ ਨਹੀਂ ਛੱਡਦੀ ਕੋਈ, ਸੇਵਾ 'ਚ ਬਾਪੂ ਦੀ 'ਚ ਕੋਈ ਕਸਰ ਨਹੀਂ ਛੱਡਦੀ ਹੈ ਮਾਂ, ਅਰਦਾਸ ਕਰਿਓ ਜਿੰਨਾ ਵੀ ਜੀਵਨ ਦਾ ਸਫ਼ਰ ਹੈ ਇਹਨਾਂ ਦਾ, ਇੱਕ ਦੂਸਰੇ ਨਾਲ ਪਿਆਰ ਨਾਲ ਗੁਜ਼ਰੇ, ਬਾਪੂ ਤਕੜਾ ਹੋ ਜਾਵੇ, ਉੱਠਦਾ ਬਹਿੰਦਾ ਹੋ ਜਾਵੇ, ਆਪਣੀ ਆਪ ਸੰਭਾਲ ਕਰਨ ਜੋਗਾ, ਬਾਪੂ ਜੀਤ ਸਿੰਘ ਤੇ ਮਾਤਾ ਜੀ ਤੁਹਾਡਾ ਕੀ ਨਾਂ? ਭਜਨ ਕੌਰ। ਭਜਨ ਕੌਰ, ਨਾ ਭਜਨ ਰੋਇਆ ਨਾ ਕਰ ਭਾਈ, ਭਜਨ ਕੌਰੇ ਰੋਣਾ ਨੀ ਮੇਰੀ ਮਾਂ, ਅਸੀਂ ਵੀ ਤੁਹਾਡੇ ਪੁੱਤ ਆ, ਹੈ ਨਾ, ਪੁੱਤ ਆ ਮਾਂ, ਰੋਣਾ। ਬਾਪੂ ਜੀਤ, ਓਏ ਕਿਵੇਂ ਆ ਬਾਪੂ, ਹੈ ਬਾਪੂ, ਉਹ ਮਜੈਲ ਆ ਬਾਪੂ, ਮਜੈਲ ਮਾਝੇ ਦਾ ਬਾਪੂ ਸਾਡਾ, ਹੈ ਬਾਪੂ, ਕੋਈ ਨਾ ਮੇਰਾ, ਸਾਰੀ ਉਮਰ ਹੱਡ ਭੰਨਵੀਂ ਮਿਹਨਤ ਕੀਤੀ ਇਹਨਾਂ ਨੇ, ਵਸ਼ੀਰ ਦੱਸਦੀਆਂ ਹੱਡੀਆਂ ਦੱਸਦੀਆਂ, ਇਕੱਲੀ ਇਕੱਲੀ ਹੱਡੀ, ਲੋਹੇ ਦੀ ਹੱਡੀ ਹੁੰਦੀ ਜਿਵੇਂ ਇੱਦਾਂ ਵਾ। ਚਲੋ ਬਸ ਇੰਨੀਆਂ ਕਿ ਸਾਡੀਆਂ ਬੇਨਤੀਆਂ ਸੀਗੀਆਂ ਜੀ, ਤੇ ਜਿਹੜਾ ਸੁਪਨਿਆਂ ਦੇ ਘਰ ਦਾ ਇਹ ਹਸਪਤਾਲ ਆ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ। ਹਾਂ ਪੁੱਤ ਕਿਵੇਂ ਆ ਸੌਰਵ, ਓਏ ਗੰਦੀ ਚੱਪਲ ਹੱਥ 'ਚ ਫੜੀ ਆ, ਥੱਲੇ ਰੱਖ ਚੱਪਲ, ਉਹ ਜਸਨਿਆ ਕਿਵੇਂ ਆ, ਉਹ ਸੋਨਿਆ ਕਿਵੇਂ ਆ, ਕੀ ਹਾਲ ਨੇ ਸੋਨੇ, ਇਹ ਸੋਨਾ ਸਰੀ ਤੋਂ ਆਇਆ ਬੈਨਕੋਵਰ ਤੋਂ, ਸਾਡਾ ਵੀਰ ਸਾਡੇ ਨਾਲ ਸੇਵਾ ਕਰਾਉਣ ਆਇਆ ਬੈਨਕੋਵਰ ਤੋਂ। ਉਹ ਜਨਮ ਦਿਨ ਅੱਜ ਬਾਪੂ ਪਰਮਜੀਤ ਸਿੰਘ ਜੀ ਦਾ, ਧਾਮੀ ਸਾਹਿਬ ਦਾ, ਮਾਸਟਰ ਪਰਮਜੀਤ ਸਿੰਘ ਜੀ ਦਾ ਜਨਮ ਦਿਨ। ਨੱਥ ਕਾਹਤੋਂ ਖਿੱਚਦੇ? ਨਹੀਂ ਨੱਥ ਕਾਹਤੋਂ ਖਿੱਚੂ, ਮੇਰਾ ਪਿਓਵਾਂ ਤੋਂ ਬਾਪੂ, ਮੇਰਾ
ਸੁੱਖਾ ਮੇਰਾ ਭਰਾ ਸੁੱਖਾ ਮੇਰਾ ਭਰਾ ਸ਼ੇਰ ਜੰਮਿਆ ਜਾ ਸ਼ੇਰ ਮਹਾਂਪੁਰਖਾਂ ਨੂੰ ਭਾਵ ਉਹ ਨੀਰਜ ਕੀ ਹੋ ਗਿਆ ਨਾ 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 ਆਇਆ ਨੀ ਪੈਰ ਹੀ ਨੀ ਕਿਹੜੇ ਹੱਥ ਲਾਉਣਾ ਕਿਸੇ ਦੇ ਨੀ ਗੱਲਬਾਤ ਕਰੋ ਤੁਸੀਂ ਕਸ਼ਮੀਰ ਬਾਪੂ ਤੇਰੇ ਤੇ ਐਡੀ ਬਾਪੂ ਦੀ ਕਿਰਪਾ ਐਡਾ ਵੱਡਾ ਕਵੀਸ਼ਰ ਬਾਪੂ ਕੇਰ ਸਿੰਘ ਮਜੈਲ ਦਾ ਪੁੱਤ ਹਾਂਜੀ ਬਹੁਤ ਧੰਨਵਾਦ ਹੋਈ ਤੇਰਾ ਤਾਂ ਕਮਾਲ ਕਰਤੀ ਵੀਰੇ ਤੂੰ ਕਿਤੇ ਉਹ ਤਾਂ ਨੀ ਕਰਤਾ ਰੂਮ ਫਰੈਸ਼ਨਰ ਸੈਨੇਟਾਈਜ਼ਰ ਹੀ ਆ ਮੈਨੂੰ ਤਾਂ ਲੱਗਦਾ ਰੂਮ ਫਰੈਸ਼ਨਰ ਹੁੰਦਾ ਜਿਵੇਂ ਅੱਜ ਸਾਡੇ ਮਾਸਟਰ ਪਰਮਜੀਤ ਸਿੰਘ ਜੀ ਬਾਪੂ ਜੀ ਦਾ ਜਨਮ ਦਿਨ ਆ ਜੀ ਸਾਰੇ ਕਲੈਪਿੰਗ ਪਾਈ ਤਾੜੀਆਂ ਬਾਪੂ ਪਰਮਜੀਤ ਸਿੰਘ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ ਬਾਪੂ ਜੀ ਇਧਰਲੇ ਪਾਸੇ ਆ ਜਾਓ ਨੀਰੇ ਆ ਕੇ ਕੱਟੀ ਹੋਈ ਅਰੁਣ ਆ ਜਾ ਕੇ ਕੱਟੀ ਓਏ ਆ ਜਾ ਅਰੁਣ ਜਲੰਧਰ ਆ ਸੁੱਖੇ ਆ ਜਾਵੇ ਬਾਪੂ ਦਾ ਕੇਕ ਜਨਮ ਦਿਨ ਦਾ ਕੇਕ ਕੱਟਣਾ ਪੱਚੀ ਜੁਲਾਈ ਆ ਜਾ ਵੀ ਸੁੱਖੇ ਆ ਜਾ ਪਰਮਜੀਤ ਬਾਪੂ ਜੀ ਇੱਥੇ ਆਓ ਇੱਧਰਲੇ ਪਾਸੇ ਹਾਂ ਇੱਥੇ ਤਾਂ ਆ ਜਾਓ ਮੇਰੇ ਕੋਲੇ ਹਾਂ ਹਾਂ ਮੈਂ ਹੀ ਕਰੂੰਗਾ ਆ ਜਾਓ ਓਏ ਆ ਤਾਂ ਜਾ ਬਾਬੇ ਇੱਥੇ ਆ ਸੁੱਖੇ ਫੜ ਹੱਥ ਫੜ ਮੇਰਾ ਵੀ ਹਾਂ ਬਾਪੂ ਦਾ ਵੀ ਫੜ ਬਾਪੂ ਫੜ ਹੱਥ ਮੇਰਾ ਸੁੱਖੇ ਦੇ ਹੱਥੇ ਹੱਥ ਰੱਖਣਾ ਸੁੱਖੇ ਦੇ ਬਾਪੂ ਸੁੱਖੇ ਦੇ ਹੱਥੇ ਹੱਥ ਰੱਖ ਪਾਓ ਹੱਥ ਬਈ ਪਾਓ ਨੀਰੇ ਹੱਥ ਪਾ ਬੋਲੇ ਸੋਨਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਸਟਰ ਪਰਮਜੀਤ ਸਿੰਘ ਜੀ ਧਾਮੀ ਸਾਹਿਬ ਦਾ ਅੱਜ ਲੈਕਚਰਾਰ ਸਾਹਿਬ ਦਾ ਜਨਮ ਦਿਨ ਅੱਜ ਮਾਸਟਰ ਜੀ ਨੂੰ ਪਰਮਾਤਮਾ ਨੇ ਸਾਡੇ ਕੋਲੇ ਭੇਜਿਆ ਮਾਸਟਰ ਜੀ ਹੁਣ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕਰ ਰਹੇ ਨੇ ਹੁਣ ਬੱਚਿਆਂ ਦੀ ਸਟੱਡੀ ਆ ਜਿਹੜੀ ਉਹ ਮਾਸਟਰ ਜੀ ਸਾਡੇ ਨਾਲ ਸੇਵਾ ਕਰਾਉਂਦੇ ਨੇ ਵਾਹਿਗੁਰੂ ਮਿਹਰ ਕਰੇ ਉਹਨਾਂ ਦਾ ਬੇਟਾ ਵੀ ਪੜ੍ਹਿਆ ਲਿਖਿਆ MSc ਕੀਤੀ ਹੋਈ ਆ ਤੇ ਅੱਜ ਬਾਪੂ ਜੀ ਦਾ 72ਵਾਂ ਜਨਮ ਦਿਨ ਆ 15 ਅਗਸਤ ਵਾਲੇ ਦਿਨ ਬਾਪੂ ਦਾ ਜਨਮ ਹੋਇਆ ਸੀ ਲਓ ਬਾਪੂ ਜੀ ਛਕੋ ਕਲੈਪਿੰਗ ਸਾਰੇ ਜਣੇ ਤਾੜੀਆਂ ਕ੍ਰਿਸ਼ਨ ਜਨਮ ਅਸ਼ਟਮੀ ਸੀ ਉਸ ਦਿਨ ਸੁੱਖੇ ਬਾਪੂ ਨੂੰ ਸਿਖਾ ਤੂੰ ਨੀ ਖਾਣਾ ਪੁੱਤ ਨਾ ਜਸ਼ਨ ਛੱਡ ਦੋ ਹੱਥ ਨੀ ਲਾਉਣਾ ਆ ਜਾ ਮਹਿੰਗੇ ਬਾਈ ਅੱਜ 71-72 ਹੋ ਗਏ 72 ਮੁਬਾਰਕਾਂ ਜੀ ਸਾਰਿਆਂ ਨੇ ਲਓ ਜੀ ਕਵੀਸ਼ਰ ਸਾਹਿਬ ਬਾਪੂ ਨੂੰ ਖਵਾਓ ਇੱਕ ਚਮਚ ਹਾਂ ਉਹਨਾਂ ਨੇ ਉਂਝ ਪਾ ਦਿਓ ਹਾਂ ਬਾਈ ਤਾੜੀਆਂ ਹਾਂ ਹਾਂ ਸਰਦਾਰ ਕਿਸ਼ਨ ਸਿੰਘ ਢਾਲੀਵਾਲ ਵੀ ਸਿਖਾਉਣਗੇ ਲੈ ਭਾਈ ਦਲਵੀਰ ਪੁਰੇ ਖਵਾਬ ਦੇ ਭਰਾ ਨੂੰ ਕੇਕ ਭੈਣ ਨੇ ਭਰਾ ਨੂੰ ਖਵਾਇਆ ਕੇਕ 72 ਸਵਾਲ ਹਲੇ 72 ਦਾ ਹੋ ਗਿਆ 72 ਦਾ 71 ਪੂਰੇ ਹੋ ਗਏ 72ਵਾਂ ਲੱਗ ਗਿਆ 72ਵਾਂ ਲੱਗ ਗਿਆ 15-8 ਇਹ ਬੇਬੇ ਦਲਵੀਰ ਕੌਰ ਆ ਭੂਆ ਇਹ ਮਾਸਟਰ ਪਰਮਜੀਤ ਸਿੰਘ ਧਾਮੀ ਜੀ ਆ ਇਹਨਾਂ ਦਾ ਬੇਟਾ ਸੁੱਖਾ ਵੀਰ ਸੁਖਵੀਰ ਸਿੰਘ ਸੁੱਖਾ ਤੇ ਇੱਕ ਇਹਨਾਂ ਦੀ ਸੁੱਖੇ ਦੀ ਭੂਆ ਹੋਰ ਸੀ ਇੱਥੇ ਹਰਜੀਤ ਕੌਰ ਚੜਾਈ ਕਰਕੇ ਉਹ ਨਹੀਂ ਦੇ ਤੇ ਤਿੰਨੋਂ ਭੈਣ ਭਰਾ ਤੇ ਪੁੱਤ ਇਕੱਠੇ ਸਾਡੇ ਕੋਲ ਰਹਿੰਦੇ ਨੇ ਸੁਪਨਿਆਂ ਦੇ ਘਰ ਚ ਅਰਦਾਸ ਕਰਿਓ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਠੀਕ ਨੇ ਅਸੀਂ ਇਹਨਾਂ ਦੀ ਵੀਡੀਓ ਸ਼ੇਅਰ ਕਰਾਂਗੇ ਇੱਕ ਅੱਧੇ ਦਿਨ ਦੇ ਵਿੱਚ ਜਿਹਦੇ ਵਿੱਚ ਅਸੀਂ ਪੂਰੀ ਜਾਣਕਾਰੀ ਦੇਵਾਂਗੇ ਕਿਹੜੇ ਹਾਲਾਤ ਚ ਕਿੱਦਾਂ ਮਿਲੇ ਸੀ ਤੇ ਅੱਜ ਕਿਵੇਂ ਨੇ ਬਸ ਕਰਿਓ ਅਰਦਾਸ ਇਹਨਾਂ ਦੀ ਤੰਦਰੁਸਤੀ ਦੀ ਇਹਨਾਂ ਦੀ ਚੜ੍ਹਦੀ ਕਲਾ ਵਾਹਿਗੁਰੂ ਮਿਹਰ ਕਰਨ ਤੇਰੇ ਭਾਣੇ ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ ਆ ਪਾਓ ਵੀ ਸਾਰਿਆਂ ਨੂੰ ਪਲੇਟਾਂ ਚ ਪਾ ਕੇ ਦਿਓ ਤੇ ਅੱਗੇ ਉਹ ਅਰੁਣ ਤੂੰ ਆਇਆ ਯਾਰ ਤੂੰ ਰਹੀ ਗਿਆ ਅਰੁਣ ਮੈਂ ਤੈਨੂੰ ਦੇਖੀ ਜਾਂਦਾ ਅਰੁਣ ਕਿੱਧਰ ਗਿਆ ਅਰੁਣ ਕਿੱਧਰ ਗਿਆ ਅਰੁਣ ਕਿੱਧਰ ਗਿਆ ਸਾਡਾ ਇਹ ਜੂਠਾ ਜੀ ਇਹਨਾਂ ਵਰਤੋਂ ਥੱਲੇ ਰੱਖ ਦੋ ਥੱਲੇ ਅਰੁਣ ਆਲਾ ਚੰਮ ਚੱਕਰ ਕਾਲਾ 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 ਲੈ ਵੀ ਸੁਸ਼ੀਲ ਖਾਊਗਾ ਫਿਰ ਥੋੜਾ ਜਿਹਾ ਥੋੜਾ ਜਿਹਾ ਲੈ ਪੁੱਤਰਾ ਤੂੰ ਖਾ ਲਾ ਤੇ ਅੱਜ ਜਿਹੜੇ ਨਵੇਂ ਮੈਂਬਰ ਸਾਡੇ ਘਰ ਸ਼ਾਮਿਲ ਹੋਏ ਨੇ ਪਰਿਵਾਰ ਦੇ ਉਹ ਬਾਈ ਕੀ ਹਾਲ ਨੇ ਉਹ ਬਾਈ ਜੀ ਠੀਕ ਹੋ
ਬਾਈ ਜੀ ਪਿੰਡ ਕਿਹੜਾ ਤੁਹਾਡਾ? ਰੋਲੀ ਭਾਈ ਜੀ। ਆਹ ਰੋਲੀ ਵਾਲਾ ਬਾਈ ਆ ਮੇਰਾ। ਸਤਨਾਮ ਕਿਵੇਂ ਆ ਵੀਰੇ? ਠੀਕ ਆ ਬਾਬਾ ਜੀ, ਮੱਥਾ ਟੇਕ ਰਹੇ ਓ ਜਿਉਂਦਾ ਰਹਿ ਬਾਪੂ। ਹਾਂਜੀ ਆ ਜਾਓ ਭਾਈ ਜੀ, ਜਿਹਨੇ ਇਸ਼ਨਾਨ ਕਰਾਉਣ ਵਾਲੇ ਆ ਭਾਈ, ਆ ਜਾਓ ਨਹਾਈਏ। ਆਇਆ ਵੀਰੇ ਪਹਿਲਾਂ ਤੂੰ ਮੋਹਨ, ਮੋਹਿਤ ਇਧਰ ਆ ਬੇਟਾ। ਹਾਂ ਲੈਂਦੇ ਹਾਂ ਵੀਰੇ, ਆ ਜਾ ਉੱਥੇ। ਹੁਣ ਜਿਵੇਂ ਜਿਵੇਂ ਇਧਰਲੀਆਂ ਲਾਈਟਾਂ ਜਗਾਓ ਬਾਹਰਲੀਆਂ। ਅੱਜ ਇੱਥੇ ਹੁਣ ਇਸ਼ਨਾਨ ਕਰਾਵਾਂਗੇ ਵੀਰੇ ਦਾ, ਮੋਹਿਤ ਦਾ। ਮੋਹਿਤ ਆ ਜਾ ਵੀਰੇ। ਕੱਪੜੇ ਪਾਇਆ ਨੰਗਾ ਤਾਂ ਨੀ ਬਾਈ ਕੋਈ? ਠੀਕ ਆ। ਤੇ ਹੁਣ ਜੀ ਅਸੀਂ ਬਹੁਤ ਭਾਗਾਂ ਵਾਲੇ ਆ ਵੀ ਜਿਹੜੀਆਂ ਇਸ ਤਰ੍ਹਾਂ ਦੀਆਂ ਸੇਵਾਵਾਂ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਤੋਂ ਲੈ ਰਹੇ ਨੇ। ਮੋਹਿਤ ਉਹ ਸੋਹਣੇ ਕੱਪੜੇ ਪਾਉਣੇ ਨਾ ਆ ਕੇ ਅੱਜ ਆਪਾਂ, ਹੈ ਮੋਹਿਤ? ਗਲਵਜ਼ ਦਿਓ ਵੀ ਕਾਕੇ, ਮੇਰੇ ਵਾਲੇ ਗਲਵਜ਼ ਕਿੱਥੇ ਆ? ਜੋਵਨਪ੍ਰੀਤ ਦਾ ਇੱਧਰ ਹੋ ਜਾਂਦੀ ਤੂੰ। ਜੋਵਨਪ੍ਰੀਤ ਦੀ ਹਾਲਤ ਤੁਸੀਂ ਦੇਖ ਸਕਦੇ ਹੋ ਕੀ ਆ ਨਾ, ਵੀਰੇ ਦੇ ਮੂੰਹ ਦੇ ਵਿੱਚ ਕਿੱਦਾਂ ਜੰਮਿਆ ਹੋਇਆ ਹਨਾ, ਗੰਦ ਮੰਦ। ਮਾਤਾ ਜੀ ਦੱਸਦੇ ਨੇ ਵੀ ਇਹ ਕਦੇ ਮੂੰਹ ਨੂੰ ਹੱਥ ਨੀ ਲਾਉਣ ਦਿੰਦਾ ਨਾ ਪਾਣੀ ਲਾਉਣ ਦਿੰਦਾ ਵਾ। ਅੱਜ ਪਤਾ ਨੀ ਕਿੰਨੇ ਟਾਈਮ ਬਾਅਦ ਨਹਾਉਣਾ ਬਾਈ ਨੇ, ਤੇ ਬਾਹਰ ਕਵੀਛਰ ਬਾਈ ਕਵੀਛਰੀ ਕਰ ਰਿਹਾ ਬਿੱਟੂ ਵੀਰਾ ਮਜੈਲ, ਕੇਰ ਸਿੰਘ ਮਜੈਲ ਦਾ ਪੁੱਤ ਜਸਪਾਲ ਸਿੰਘ ਮਜੈਲ। ਨਹਾਉਣਾ ਨਹਾਉਣਾ ਨੀ ਕੰਗੀ? ਮੰਮੀ ਮੰਮੀ ਵੀ ਆਜੂਗੀ ਕੋਈ ਨਾ, ਆਪਾਂ ਭਰਾ ਆਈ ਆ। ਠੀਕ ਹੈ ਜੀ, ਬਸ ਇੰਨੀਆਂ ਕੁ ਬੇਨਤੀਆਂ ਤੇ ਇੰਨੀਆਂ ਕੁ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਹੁਣ ਇਹਨਾਂ ਵੀਰਾਂ ਦਾ ਇਸ਼ਨਾਨ ਪਾਣੀ ਕਰਾ ਕੇ, ਛੇ ਕੁ ਮੈਂਬਰ ਨੇ ਜਿਹੜੇ ਬਹੁਤ ਮਾੜੀ ਹਾਲਤ 'ਚ, ਜਿਹਨਾਂ ਨੂੰ ਨਵਾਉਣ ਦੀ ਲੋੜ ਆ। ਮੋਹਿਤ ਆ ਇੱਕ, ਜੋਵਨਪ੍ਰੀਤ ਆ ਇੱਕ, ਉਹ ਵੱਡੇ ਵੱਡੇ ਨਹੁੰ ਸੀ ਜਿਹੜੇ ਬਾਈ ਦੇ, ਕਿੱਥੇ ਆ? ਦਾਰਾਨਾਥ ਨਾ ਪੁੱਤ, ਉਧਰ ਚੱਲ, ਚਲੋ ਉਧਰ ਚੱਲ। ਦਾਰਾਨਾਥ ਕਿਵੇਂ ਵੀਰੇ? ਨਹਾਈਏ ਦਾਰਿਆ, ਚੱਲ ਆਇਆ ਜੁਬਨਾ ਨਹਾ ਕੇ ਸੋਹਣੇ ਕੱਪੜੇ ਪਾਈਏ ਬਾਈ। ਮੋਹਿਤ ਲਾ ਕੱਪੜੇ ਵੀਰੇ। ਠੀਕ ਹੈ ਜੀ, ਵੀਡੀਓ ਆਪਾਂ ਬੰਦ ਕਰਦੇ ਹਾਂ ਇੱਥੇ। ਹੁਣ ਦਾਰਾਨਾਥ ਨੂੰ ਵੀਰੇ ਨੂੰ ਨਵਾਉਣਾ ਵਾ। ਦੇਖੋ ਦਾਰਾਨਾਥ ਬਾਈ ਦੇ ਨਾਂ ਦੇ ਹਾਲਾਤ, ਅਸੀਂ ਭਾਗਾਂ ਵਾਲੇ ਹਾਂ ਵੀ ਜਿਹੜਾ ਸਭ ਕੁਛ ਕਰਨ ਦਾ ਸਾਨੂੰ ਮੌਕਾ ਬਖਸ਼ਿਆ ਵਾਹਿਗੁਰੂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।